ਅੱਜकल ਦੇ ਟਾਈਮ ਦੀ ਗੱਲ ਕਰੀਏ ਤੇ ਖਾਂਸੀ ਜ਼ੁਕਾਮ ਕਾਫੀ ਜ਼ਿਆਦਾ ਹੋ ਰਿਹਾ, ਵਾਇਰਲ ਹੋ ਰਿਹਾ, ਕਿਉਂਕਿ ਮੌਸਮ ਜਦੋਂ ਬਦਲਦਾ ਹੈ ਤੇ ਅਕਸਰ ਕੁਝ ਨਾ ਕੁਝ ਇਦਾਂ ਦੀ ਸਾਨੂੰ ਸਮੱਸਿਆ ਦੇਖਣ ਨੂੰ ਮਿਲ ਜਾਂਦੀ ਹੈ। ਸਭ ਤੋਂ ਪਹਿਲਾਂ ਮੈਂ ਇਸ ਦੇ ਕਾਰਨ ਜਾਣਨਾ ਚਾਹਾਂਗੀ ਕਿ ਕਿਹੜੇ ਕਾਰਨ ਹੁੰਦੇ ਜਿਸ ਦੇ ਕਰਕੇ ਖਾਂਸੀ ਜ਼ੁਕਾਮ ਹੋ ਜਾਂਦਾ ਹੈ। ਮੈਡਮ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਦੋਂ ਸੀਜ਼ਨਲ ਚੇਂਜ ਹੁੰਦਾ ਹੈ ਜੀ, ਸੀਜ਼ਨ ਚੇਂਜ ਹੁੰਦੇ ਨਾਲ ਕੁਝ ਜਿੱਦਾਂ ਕਫ ਸਾਡਾ ਸਰਦੀਆਂ ਦਾ ਮੌਸਮ ਇਸ ਤੋਂ ਪਹਿਲਾਂ ਚੱਲਦਾ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਲੋਕੀ ਪੰਜੀਰੀਆਂ, ਦੇਸੀ ਘੇ, ਮੂੰਗਫਲੀ ਔਰ ਲਾਈਕ ਕੋਈ ਸੋ ਮੈਨੀ ਥਿੰਗ, ਬੜੀ ਸਾਰੀ ਚੀਜ਼ਾਂ ਜਿਹੜੀਆਂ ਉਹ ਖਾਂਦੇ ਨੇ। ਬਟ ਉਹ ਕਫ ਤੁਹਾਡੇ ਫੇਫੜਿਆਂ ਵਿੱਚ ਥੋੜਾ ਡਿਪੋਜ਼ਿਟ ਹੋ ਜਾਂਦਾ ਹੈ ਔਰ ਜਦੋਂ ਗਰਮੀ ਪੈਣੀ ਸ਼ੁਰੂ ਹੁੰਦੀ ਹੈ ਤਾਂ ਉਹ ਕਫ ਬਾਹਰ ਆਉਣਾ ਸ਼ੁਰੂ ਹੁੰਦਾ ਹੈ, ਪਿਘਲ ਕੇ। ਡਸਟ ਐਲਰਜੀ ਕਰਕੇ ਵੀ ਹੁੰਦਾ ਹੈ ਜੀ। ਔਰ ਜਿੱਦਾਂ ਅਪ੍ਰੈਲ ਆਉਂਦਾ ਹੈ, ਪਹਿਲਾਂ ਤਾਂ ਚਲੋ ਰੇਨੀ ਸੀਜ਼ਨ ਦੇ ਵਿੱਚ ਜਾਂ ਥੋੜਾ ਡਸਟ ਬੈਠ ਵੀ ਜਾਂਦੀ ਹੈ ਤੇ ਇਸ ਮੌਸਮ 'ਚ ਥੋੜੀ ਡਸਟ ਵੀ ਉੜਨੀ ਸ਼ੁਰੂ ਹੋ ਜਾਂਦੀ ਹੈ, ਪੋਲਨ ਗ੍ਰੇਨ ਗਿਰਨੇ ਸ਼ੁਰੂ ਹੋ ਜਾਂਦੇ ਨੇ। ਅੱਛਾ, ਜਿਵੇਂ ਤੁਸੀਂ ਪ੍ਰਕਿਰਤੀ ਦੀ ਗੱਲ ਕਰੀ ਹੈ, ਹਰ ਕਿਸੇ ਦੀ ਤਿੰਨ ਪ੍ਰਕਿਰਤੀ ਹੁੰਦੀ ਹੈ ਨਾ, ਮਤਲਬ ਬੋਡੀ ਦੀ ਟਾਈਪ ਹੁੰਦੀ ਹੈ। ਸੋ ਇਸ ਦਾ ਪਤਾ ਕਿਵੇਂ ਲਗਾਇਆ ਜਾ ਸਕਦਾ ਕਿ ਤੁਹਾਡੀ ਕਫ ਪ੍ਰਕਿਰਤੀ ਹੈ ਜਾਂ ਵਾਤ ਹੈ ਜਾਂ ਪਿੱਤ ਹੈ? ਠੰਡਾ ਖਾਣਾ ਪੀਣਾ, ਆਈਸਕ੍ਰੀਮ ਖਾਣੀ ਜਾਂ ਬਰਫ਼ ਦਾ ਪਾਣੀ ਪੀਣਾ, ਇਹ ਇਹਦੇ ਪ੍ਰੋਮੋਟਿੰਗ ਫੈਕਟਰਸ ਹੈਗੇ। ਇਹਦੇ ਕੁਝ ਤਾਂ ਸਿੰਪਟਮਸ ਅਸੀਂ ਪੁੱਛ ਕੇ ਵੀ ਪਤਾ ਲਗਾ ਲੈਂਦੇ ਹਾਂ। ਪੇਸ਼ੈਂਟ ਐਂਟਰ ਕਰਦਾ ਸਾਨੂੰ 80% ਅਸੈਸਮੈਂਟ ਹੋ ਜਾਂਦੀ ਕਿ ਪੇਸ਼ੈਂਟ ਦੀ ਕੀ ਪ੍ਰਕਿਰਤੀ ਹੈ ਜੀ। ਬਾਕੀ ਨਾੜੀ ਦੇਖ ਕੇ ਪਤਾ ਲੱਗ ਜਾਂਦਾ ਹੈ, ਉਹਦਾ ਰੂਟੀਨ ਵਰਕ ਦੇਖ ਕੇ ਪਤਾ ਲੱਗਦਾ ਹੈ ਕੀ ਖਾਂਦਾ ਕੀ ਪੀਂਦਾ, ਸਾਰੀਆਂ ਚੀਜ਼ਾਂ ਦੇ ਸਿੰਪਟਮਸ ਹੁੰਦੇ ਨੇ ਲੱਗ। ਇਦਾਂ ਦੀਆਂ ਸਾਨੂੰ ਪ੍ਰੋਬਲਮਸ ਹੁੰਦੀਆਂ, ਕਫ ਹੋ ਗਿਆ, ਜ਼ੁਕਾਮ ਹੋ ਗਿਆ, ਕੁਝ ਵੀ ਹੋ ਗਿਆ, ਕੋਲਡ ਹੈ ਨਾ, ਤੇ ਆਪਾਂ ਡਾਕਟਰਸ ਕੋਲ ਜਾਂਦੇ ਆ, ਮੈਡੀਸਿਨ ਲੈ ਲੈਂਦੇ ਆ, ਬਟ ਉਹ ਜਿਹੜੀ ਪ੍ਰੋਬਲਮ ਹੁੰਦੀ ਉਹ ਜੜ ਤੋਂ ਖਤਮ ਨਹੀਂ ਹੁੰਦੀ, ਉਹ ਦੁਬਾਰਾ ਫਿਰ ਆ ਜਾਂਦੀ ਹੈ। ਕਫ ਔਰ ਕੋਲਡ ਜਿਹੜਾ ਸਨੀਜ਼ਿੰਗ ਹੋਣੀ, ਨੱਕ ਚੋਂ ਪਾਣੀ ਚੱਲਣਾ, ਇਹ ਬੇਸਿਕ ਸਿੰਪਟਮ ਹੈ ਇਹਦੇ ਤੇ। ਸਾਡੇ ਆਯੁਰਵੇਦਾ ਦੇ ਵਿੱਚ ਬੜੀ ਇੱਕ ਦੇਸੀ ਚੀਜ਼ਾਂ, ਬੜੀਆਂ ਕਾਮਨ ਚੀਜ਼ਾਂ ਜਿਹੜੀਆਂ ਅਸੀਂ ਵਰਤ ਸਕਦੇ ਹਾਂ। 5-7 ਪੱਤਰ ਤੁਸੀਂ ਤੁਲਸੀ ਦੇ ਲਾਓ ਔਰ 5-7 ਦਾਣੇ ਇਹਦੇ ਲੌਂਗ ਦੇ ਲੈ ਲਓ ਤੇ ਇਹਨਾਂ ਨੂੰ ਤੁਸੀਂ ਥੋੜਾ ਦਰੜ ਕਰ ਲਓ, ਕੁੱਟ ਕੇ ਮਾੜਾ ਜਿਹਾ, ਫਿਰ ਗਰਮ ਪਾਣੀ ਰੱਖ ਦਿਓ, ਬੋਇਲ ਕਰ ਲਓ ਅੱਛੀ ਤਰ੍ਹਾਂ। ਜਦੋਂ ਅੱਧਾ ਪਾਣੀ ਰਹਿ ਜਾਂਦਾ ਹੈ ਉਹਦੇ ਵਿੱਚ ਥੋੜਾ ਜਿਹਾ ਸੇਂਧਾ ਨਮਕ ਪਾ ਦਿਓ, ਉਸ ਤੋਂ ਬਾਅਦ ਉਹਨੂੰ ਕੋਸਾ ਪੀ ਜਾਓ, ਸਾਰਾ ਗਰਮ ਪਾਣੀ ਜਿਹੜਾ ਉਹ ਪੀ ਜਾਣਾ। ਫਿਰ ਆਰਾਮ ਨਾਲ ਢੱਕਣ ਲੈ ਕੇ ਚੱਦਰ ਆਪਣੇ ਲੈ ਕੇ ਸੌ ਜਾਏ, ਬੰਦੇ ਦਾ ਬੁਖਾਰ ਵੀ ਉਤਰ ਜਾਏਗਾ, ਖਾਂਸੀ ਨੂੰ ਵੀ ਬਹੁਤ ਫਰਕ ਪਏਗਾ ਔਰ ਖਾਂਸੀ ਨਿਕਲਣਾ ਸ਼ੁਰੂ ਹੋ ਜਾਏਗਾ। ਹੁੰਦਾ ਕਫ ਹੈ ਅੰਦਰ, ਪ੍ਰੋਬਲਮ ਬੇਸਿਕਲੀ ਕਫ ਦੀ ਹੈ। ਤੇ ਜਦੋਂ ਇਹ ਤੁਸੀਂ ਉਪਾਅ ਕਰੋਗੇ 2-3 ਦਿਨ ਕਰੇਗਾ ਬੰਦਾ ਠੀਕ ਹੋ ਜਾਏਗਾ। ਕੋਈ ਫਾਇਦਾ ਨਹੀਂ ਇੰਨੀਆਂ ਮਹਿੰਗੀਆਂ ਦਵਾਈਆਂ ਲੈਣ ਦਾ, ਘਰ ਹੀ ਪਈਆਂ ਚੀਜ਼ਾਂ ਸਾਰੀਆਂ। ਅੰਗਰੇਜ਼ੀ ਦਵਾਈਆਂ ਵੱਲ ਲੋਕੀ ਜ਼ਿਆਦਾ ਜਾਂਦੇ ਕਿ ਉਹਨਾਂ ਨੂੰ ਲੱਗਦਾ ਵੀ ਜਲਦੀ ਫਰਕ ਪਿਆ। ਉਹ ਵੈਸੇ ਹੁਣ ਤਾਂ ਟ੍ਰੈਂਡ ਹੌਲੀ ਚੇਂਜ ਹੋ ਗਿਆ ਹੈ, ਹੋ ਰਿਹਾ ਔਰ ਹੋ ਵੀ ਜਾਏਗਾ। ਪਰ ਪਹਿਲਾਂ ਜਦੋਂ ਅੰਗਰੇਜ਼ੀ ਸਰਕਾਰ ਆਈ, ਉਹਨਾਂ ਨੇ ਆਪਣੇ ਸਿਸਟਮ ਨੂੰ ਪ੍ਰਮੋਟ ਕੀਤਾ। ਐਲੋਪੈਥੀ 1945 ਚ ਪੈਨੀਸਿਲਿਨ ਦੀ ਖੋਜ ਹੋਈ ਸੀ, 1945 ਚ। ਉਸ ਤੋਂ ਪਹਿਲਾਂ ਕੋਈ ਐਂਟੀਬਾਇਓਟਿਕ ਦਾ ਨਾਂ ਨਹੀਂ ਹੁੰਦਾ ਸੀ, ਸਲਫਾਡਾਈਨਮ, ਸਲਫਾਗੋਨਾਡਿਨ ਹੁੰਦੀ ਸੀ। ਪੈਨੀਸਿਲਿਨ ਵੀ 45 ਚ ਨਿਕਲੀ ਹੈ, ਤਾਂ ਉਸ ਤੋਂ ਬਾਅਦ ਮਾਰਕੀਟ ਚ ਕਦੋਂ ਆਈ ਹੋਏਗੀ, ਉਸ ਤੋਂ ਬਾਅਦ ਇਸਤੇਮਾਲ ਸ਼ੁਰੂ ਹੋਇਆ। ਕਫ ਕੋਲਡ ਦੇ ਵਿੱਚ ਅੰਗਰੇਜ਼ੀ ਦਵਾਈਆਂ ਖਾਂਦੇ ਤਾਂ ਨੁਕਸਾਨ ਕੀ ਹੁੰਦੇ ਜੀ? ਕਿਉਂਕਿ ਕਿਹਾ ਜਾਂਦਾ ਵੀ ਜੇ ਜ਼ੁਕਾਮ ਹੋਇਆ ਤੇ ਉਹਨੂੰ ਦਵਾਈਆਂ ਖਾ ਕੇ ਰੋਕਣਾ ਨਹੀਂ ਚਾਹੀਦਾ, ਜਿੰਨਾ ਨਿਕਲਦਾ ਸਹੀ ਹੈ, ਹੈਨਾ। ਸਮਾਂ ਬਦਲ ਗਿਆ, ਲੋਕਾਂ ਕੋਲ ਟਾਈਮ ਘੱਟ ਹੋ ਗਿਆ। ਲੋਕ ਚਾਹੁੰਦੇ ਨੇ ਕਿ ਗੋਲੀ ਅੰਦਰ ਜਾਏ ਤਾਂ ਮੈਨੂੰ ਫਰਕ ਪਏ ਜੀ। ਗੋਲੀ ਦੇ ਵਿੱਚ ਕੀ ਮਤਲਬ ਕੰਬੀਨੇਸ਼ਨ ਚ ਡੀਕੰਜੈਸਟੈਂਟ ਵੀ ਪਾਇਆ ਹੁੰਦਾ ਹੈ, ਪੈਰਾਸੀਟਾਮੋਲ ਵੀ ਪਾਈ ਹੁੰਦੀ ਹੈ। ਇਹਦੇ ਚ ਕੁਝ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਫੋਰਨ ਕੰਟਰੀਜ਼ ਬੈਨ ਆ, ਤੁਸੀਂ ਚਾਹ ਕੇ ਵੀ ਇਹਨਾਂ ਨੂੰ ਲੈ ਨਹੀਂ ਸਕਦੇ। ਓਕੇ, ਹਿੰਦੁਸਤਾਨ ਦੇ ਵਿੱਚ ਨਿਮੋਸਲਾਈਡ ਵੀ ਚੱਲੀ ਜਾ ਰਹੀ ਹੈ ਹਲੇ ਤੱਕ, ਉੱਥੇ ਬਾਹਰ ਬੈਨ ਹੈ। ਮੇਰਾ ਮਤਲਬ ਕਿ ਇਹ ਤਾਂ ਚੁਆਇਸ ਹੈਲਥ ਸਿਸਟਮ ਇੱਕ ਐਸਾ ਹੈ। ਅੱਜ ਖੇਤੀਬਾੜੀ 'ਚ ਵੀ ਦੇਖ ਲਓ ਕਿੰਨੀ ਗੜਬੜ ਹੋ ਗਈ ਹੈ, ਤੇ ਇਹ ਤਾਂ ਸਾਡਾ ਆਪਣਾ ਵਿਸ਼ੇ, ਆਪਣੀ ਪਰਸਨਲ ਹੈਲਥ ਹੈ। ਸਾਨੂੰ ਸਿਲੈਕਟਿਵ ਹੋਣਾ ਚਾਹੀਦਾ ਹੈ ਆਪਣੀ ਹੈਲਥ ਦੇ ਬਾਰੇ, ਕਿਉਂਕਿ ਹੈਲਥ ਮੁੜ ਕੇ ਦੁਬਾਰਾ ਨਹੀਂ ਆਉਣੀ। ਨੁਕਸਾਨ ਕੋਈ ਦਵਾਈ ਐਸੀ ਹੈ ਹੀ ਨਹੀਂ ਜਿਹਦਾ ਸਾਈਡ ਇਫੈਕਟ ਨਹੀਂ। ਜਿਨ੍ਹਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੈ ਉਹ ਗਵਰਨਮੈਂਟ ਨੇ ਬੈਨ ਕੀਤੀਆਂ ਹੋਈਆਂ ਬਾਹਰ, ਬਟ ਇੰਡੀਆ 'ਚ ਬੈਨ ਨਹੀਂ ਹੈ। ਇੰਡੀਆ 'ਚ ਬੈਨ ਨਹੀਂ ਹੈ। ਆਯੁਰਵੈਦਿਕ ਜਿਹੜੀਆਂ ਆਪਾਂ ਚੀਜ਼ਾਂ ਖਾਂਦੇ ਆ ਜਾਂ ਦਵਾਈਆਂ ਖਾਂਦੇ, ਉਹਦੇ ਨਾਲ ਵੀ ਨੁਕਸਾਨ ਹੁੰਦਾ? ਦੇਖੋ, ਇਹ ਤਾਂ ਜੋ ਰੋਟੀ ਖਾਂਦੇ ਆ ਅਸੀਂ ਜੀ, ਵੈਸੇ ਤਾਂ ਹਰ ਚੀਜ਼ ਦਾ ਨੁਕਸਾਨ ਹੈ। ਤੁਸੀਂ ਅੰਮ੍ਰਿਤ ਵੀ ਜ਼ਿਆਦਾ ਪੀ ਲਓ ਤਾਂ ਉਹ ਵੀ ਖਰਾਬ ਕਰੇਗਾ, ਲੇਕਿਨ ਰਿਕਮੈਂਡਡ ਡੋਜ਼ੇਜ ਦੇ ਵਿੱਚ ਕੋਈ ਚੀਜ਼ ਲੈਂਦੇ ਹੋ ਤਾਂ ਇਹ ਆਥੈਂਟਿਕ ਪ੍ਰੂਫਸ ਹੈਗੇ ਕਿ ਨਹੀਂ, ਐਸਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਹਾਂ, ਅੱਜ ਕੱਲ ਜਿਹੜੀ ਚੱਲ ਰਹੀ ਹੈ ਇਸ ਵੇਲੇ ਜਿਹੜਾ ਪ੍ਰੈਜ਼ੈਂਟਲੀ 5-10 ਦਿਨ ਤੋਂ ਚੱਲ ਰਿਹਾ, ਇਹ ਪ੍ਰੋਡਕਟਿਵ ਕਫ ਆਪਣੇ ਆਪ ਬਣਦਾ ਹੈ, ਨਿਕਲੀ ਜਾ ਰਿਹਾ, ਕਫ ਆਪਣੇ ਆਪ ਬਣਦਾ ਨਿਕਲੀ ਜਾ ਰਿਹਾ, ਕਫ ਬਹੁਤ ਜ਼ਿਆਦਾ, ਇਹ ਕੋਈ ਵਾਇਰਲ ਦਾ ਇਫੈਕਟ ਹੈ।
ਕਿਉਂਕਿ ਮੌਸਮ ਜਦੋਂ ਬਦਲਦਾ ਹੈ ਤਾਂ ਹਰ ਇੱਕ ਜੋ ਲੋਕ ਹੁੰਦੇ ਆ ਉਹ ਬਿਮਾਰ ਹੋ ਜਾਂਦੇ ਨੇ। ਜ਼ਿਆਦਾਤਰ ਲੋਕ, ਬੱਚੇ, ਜਵਾਨ ਜੋ ਆ ਉਹ ਖਾਂਸੀ ਜ਼ੁਕਾਮ ਦੇ ਨਾਲ ਪੀੜਤ ਹੁੰਦੇ ਆ। ਇਹ ਜੋ ਖਾਂਸੀ ਜ਼ੁਕਾਮ ਹੁੰਦਾ ਹੈ ਜਦੋਂ ਅਸੀਂ ਦਵਾਈ ਲੈਂਦੇ ਆ ਇਹ ਠੀਕ ਤਾਂ ਹੋ ਜਾਂਦਾ ਹੈ ਪਰ ਦੁਬਾਰਾ ਫੇਰ ਆ ਜਾਂਦਾ ਤੇ ਕਈ ਲੋਕਾਂ ਨੂੰ ਇਸ ਤੋਂ ਛੁਟਕਾਰਾ ਵੀ ਨਹੀਂ ਮਿਲਦਾ। ਕਈ ਲੋਕਾਂ ਦੇ ਵਿੱਚ ਜ਼ੁਕਾਮ ਜੋ ਹੁੰਦਾ ਹੈ ਉਹ ਹਮੇਸ਼ਾ ਦੇ ਲਈ ਘਰ ਕਰ ਜਾਂਦਾ ਹੈ ਤੇ ਉਹ ਬਹੁਤ ਸਾਰੇ ਘਰੇਲੂ ਨੁਸਖੇ ਅਪਣਾਉਂਦੇ ਨੇ, ਡਾਕਟਰਸ ਦੇ ਕੋਲ ਜਾਂਦੇ ਨੇ ਪਰ ਉਹਨਾਂ ਨੂੰ ਜ਼ੁਕਾਮ ਤੋਂ ਨਿਜਾਤ ਨਹੀਂ ਮਿਲਦੀ ਆ। ਸੋ ਅੱਜ ਅਸੀਂ ਡਾਕਟਰ ਸਾਹਿਬ ਦੇ ਨਾਲ ਇਸੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਅਵਿਨਾਸ਼ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ, ਰਿਟਾਇਰਡ ਸੀਐਮਓ। ਸਰ ਸਭ ਤੋਂ ਪਹਿਲੇ ਆਪਣੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ। ਮੈਂ ਡਾਕਟਰ ਅਵਿਨਾਸ਼ ਗੁਪਤਾ ਜੀ, ਹਿਮਾਚਲ ਪ੍ਰਦੇਸ਼ ਗਵਰਨਮੈਂਟ ਤੋਂ ਸੀਐਮਓ ਰਿਟਾਇਰਡ ਜੀ। ਮੈਂ 2013 ਤੋਂ ਰਿਟਾਇਰ ਹੋ ਕੇ ਫਿਰ ਇੱਥੇ ਸੈਟਲ ਹੋ ਗਿਆ। ਠੀਕ ਹੈ। ਤੇ ਆਪਣਾ ਕਲੀਨਿਕ ਇੱਥੇ ਰੱਖਿਆ ਜੀ ਤੇ ਜੋ ਸੇਵਾ ਹੁੰਦੀ ਉਹ ਕਰ ਰਹੇ ਹਾਂ ਜੀ। ਸਰ ਅੱਜ ਕੱਲ ਦੇ ਟਾਈਮ ਦੀ ਗੱਲ ਕਰੀਏ ਤੇ ਖਾਂਸੀ ਜ਼ੁਕਾਮ ਕਾਫੀ ਜ਼ਿਆਦਾ ਹੋ ਰਿਹਾ, ਵਾਇਰਲ ਹੋ ਰਿਹਾ ਕਿਉਂਕਿ ਮੌਸਮ ਜਦੋਂ ਬਦਲਦਾ ਹੈ ਤੇ ਅਕਸਰ ਕੁਝ ਨਾ ਕੁਝ ਇਦਾਂ ਦੀ ਸਾਨੂੰ ਸਮੱਸਿਆ ਦੇਖਣ ਨੂੰ ਮਿਲ ਜਾਂਦੀ ਹੈ। ਸਭ ਤੋਂ ਪਹਿਲਾਂ ਮੈਂ ਇਸ ਦੇ ਕਾਰਨ ਜਾਣਨਾ ਚਾਹਾਂਗੀ ਕਿ ਕਿਹੜੇ ਕਾਰਨ ਹੁੰਦੇ ਜਿਸ ਦੇ ਕਰਕੇ ਖਾਂਸੀ ਜ਼ੁਕਾਮ ਹੋ ਜਾਂਦਾ ਹੈ। ਮੈਡਮ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਦੋਂ ਸੀਜ਼ਨਲ ਚੇਂਜ ਹੁੰਦਾ ਹੈ ਜੀ, ਸੀਜ਼ਨ ਚੇਂਜ ਹੋਣ ਦੇ ਨਾਲ ਕੁਝ ਜਿੱਦਾਂ ਕਫ, ਸਾਡਾ ਸਰਦੀਆਂ ਦਾ ਮੌਸਮ ਇਸ ਤੋਂ ਪਹਿਲਾਂ ਚੱਲਦਾ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਲੋਕੀ ਪੰਜੀਰੀਆਂ, ਦੇਸੀ ਘੇ, ਜੀ, ਮੂੰਗਫਲੀ ਔਰ ਲਾਈਕਵਾਈਜ਼ ਸੋ ਮੈਨੀ ਥਿੰਗਸ, ਜੀ, ਬੜੀ ਸਾਰੀ ਚੀਜ਼ਾਂ ਜਿਹੜੀਆਂ ਉਹ ਖਾਂਦੇ ਨੇ। ਹਾਂਜੀ। ਉਹ ਕਫ ਉਹਨਾਂ ਦੇ ਨਾਲ ਜ਼ਰੂਰਤ ਵੀ ਹੁੰਦੀ ਹੈ ਜੀ, ਬਟ ਉਹ ਕਫ ਤੁਹਾਡੇ ਫੇਫੜਿਆਂ ਵਿੱਚ ਥੋੜਾ ਡਿਪੋਜ਼ਿਟ ਹੋ ਜਾਂਦਾ ਹੈ ਔਰ ਜਦੋਂ ਗਰਮੀ ਪੈਣੀ ਸ਼ੁਰੂ ਹੁੰਦੀ ਹੈ ਤਾਂ ਉਹ ਕਫ ਬਾਹਰ ਆਣਾ ਸ਼ੁਰੂ ਹੁੰਦਾ ਪਿਘਲ ਕੇ। ਓਕੇ। ਅਸੀਂ ਲੋਕੀ ਕੀ ਕਰਦੇ ਹਾਂ, ਅਸੀਂ ਮੌਕਾ ਦੇ ਦਿੰਦੇ ਆਪਣੇ ਆਪ, ਕਿਉਂਕਿ ਮੌਸਮ ਪੂਰੀ ਤਰ੍ਹਾਂ ਚੇਂਜ ਹੁੰਦਾ ਨਹੀਂ ਔਰ ਲੋਕੀ ਕੱਪੜੇ ਬਦਲਣ ਲੱਗ ਜਾਂਦੇ, ਅੱਧੀ ਬਾਜੂ ਦੇ ਕੱਪੜੇ ਪਾਣੇ, ਜਿਹੜਾ ਫਿਰ ਉਹ ਮੌਸਮ ਚੇਂਜ ਦੇ ਨਾਲ ਠੰਡ ਜਲਦੀ ਪਕੜ ਲੈਂਦੇ। ਅੱਛਾ, ਮੌਸਮ ਜਦੋਂ ਚੇਂਜ ਵੀ ਨਹੀਂ ਹੁੰਦਾ ਅਸੀਂ ਏਸੀ ਜਾਂ ਪੰਖੇ ਲਗਾਉਣੇ ਸ਼ੁਰੂ ਕਰ ਦਿੰਦੇ ਹਾਂ, ਪੰਖੇ ਲੋਕ ਏਸੀ ਵੀ ਲਗਾਉਣੇ ਸ਼ੁਰੂ ਕਰ ਦਿੰਦੇ, ਬੱਚੇ ਉਹਨਾਂ ਦੇ ਬਿਮਾਰ ਹੋ ਜਾਂਦੇ ਨੇ। ਹਾਂਜੀ। ਤੇ ਐਦਾਂ ਦੀ ਓਪੀਡੀ ਸਾਡੇ ਕੋਲ ਇੱਥੇ ਆਂਦੀ ਹੈ। ਉਹ ਸਾਰੀ ਓਪੀਡੀ ਇਹੀ ਮਤਲਬ ਜ਼ਿਆਦਾ ਹਿਸਟਰੀ ਇਹੀ ਮਿਲਦੀ ਹੈ। ਕੋਈ ਵੈਸੇ ਤਾਂ ਡਸਟ ਐਲਰਜੀ ਕਰਕੇ ਵੀ ਹੁੰਦਾ ਹੈ ਜੀ ਔਰ ਜਿੱਦਾਂ ਅਪ੍ਰੈਲ ਆਂਦਾ ਹੈ ਪਹਿਲਾਂ ਤਾਂ ਚਲੋ ਰੇਨੀ ਸੀਜ਼ਨ ਦੇ ਵਿੱਚ ਜਾਂ ਥੋੜਾ ਡਸਟ ਬੈਠ ਵੀ ਜਾਂਦੀ ਹੈ। ਜੀ ਜੀ। ਤੇ ਇਸ ਮੌਸਮ 'ਚ ਥੋੜੀ ਡਸਟ ਵੀ ਉੱਡਣੀ ਸ਼ੁਰੂ ਹੋ ਜਾਂਦੀ ਹੈ, ਪੋਲਨ ਗ੍ਰੇਨ ਗਿਰਨੇ ਸ਼ੁਰੂ ਹੋ ਜਾਂਦੇ ਨੇ। ਇਹ ਜਿਹੜੇ ਬੂਟੇ ਇਹਨਾਂ ਤੋਂ ਪੋਲਨ ਆਂਦਾ ਹੈ, ਪੋਲਨ ਵੀ ਉੱਡਦਾ ਹੈ, ਉਹਦੀ ਐਲਰਜੀ ਲੋਕਾਂ ਨੂੰ ਬਹੁਤ ਹੋ ਜਾਂਦੀ ਹੈ ਜੀ। ਤੇ ਉਹ ਇੱਕ ਅਲੱਗ ਟਾਈਪ ਹੈ। ਦੂਸਰਾ ਹੈ ਕਿ ਕਫ ਪ੍ਰਕਿਰਤੀ ਜਿਹਨਾਂ ਦੀ ਹੈ ਜੀ, ਚਾਹੇ ਉਹ ਵੱਡੇ ਨੇ ਬੱਚੇ, ਚਾਹੇ ਛੋਟੇ ਨੇ ਜਾਂ 올ਡ ਏਜ ਵੀ ਹੈਗੇ, ਪ੍ਰਕਿਰਤੀ ਜਿਹਨਾਂ ਦੀ ਕਫਜ ਹੈ। ਪ੍ਰਕਿਰਤੀ ਐਕਚੁਅਲੀ 3 ਟਾਈਪ ਦੀ ਹੈ ਮੇਨ, ਵਾਤਜ, ਪਿੱਤਜ, ਕਫਜ। ਇਹ ਪ੍ਰੀਡੋਮੀਨੈਂਸ ਬਾਕੀ ਇਹਦੇ ਨਾਲ ਜੁੜ ਕੇ ਕਿਸੇ ਨਾਲ ਵਾਤ ਪਿੱਤ, ਕੋਈ ਵਾਤ ਕਫ, ਇਦਾਂ ਦੀਆਂ 7 ਪ੍ਰਕਿਰਤੀਆਂ ਨੇ। ਤੇ ਮੇਨਲੀ ਜਿਨ੍ਹਾਂ ਦੀ ਕਫ ਪ੍ਰਕਿਰਤੀ ਹੈ ਉਹ ਇਸ ਬਿਮਾਰੀ ਲਈ ਜ਼ਿਆਦਾ ਗ੍ਰਸਿਤ ਰਹਿੰਦੇ, ਮਤਲਬ ਜ਼ਿਆਦਾ ਉਹਨਾਂ ਨੂੰ ਹੋਣ ਦੇ ਚਾਂਸਸ ਹੁੰਦੇ ਨੇ। ਤੇ ਠੰਡਾ ਖਾਣਾ ਪੀਣਾ, ਆਈਸਕ੍ਰੀਮ ਖਾਣੀ ਜਾਂ ਬਰਫ਼ ਦਾ ਪਾਣੀ ਪੀਣਾ, ਇਹਦੇ ਪ੍ਰੋਮੋਟਿੰਗ ਫੈਕਟਰਸ ਹੈਗੇ। ਤੇ ਲੋਕੀ ਇਹ ਗਲਤੀ ਕਰਨੀ ਸ਼ੁਰੂ ਕਰ ਹੀ ਦਿੰਦੇ ਜਦੋਂ ਮੌਸਮ ਚੇਂਜ ਹੁੰਦਾ ਤਾਂ ਇਹ ਇਦਾਂ ਦੀਆਂ ਚੀਜ਼ਾਂ ਲੈਂਦੇ ਨੇ। ਅੱਛਾ, ਜਿਵੇਂ ਤੁਸੀਂ ਪ੍ਰਕਿਰਤੀ ਦੀ ਗੱਲ ਕਰੀ ਹੈ, ਹਰ ਕਿਸੇ ਦੀ 3 ਪ੍ਰਕਿਰਤੀ ਹੁੰਦੀ ਹੈ ਨਾ, ਮਤਲਬ ਬੋਡੀ ਦੀ ਟਾਈਪ ਹੁੰਦੀ ਹੈ। ਸੋ ਇਸ ਦਾ ਪਤਾ ਕਿਵੇਂ ਲਗਾਇਆ ਜਾ ਸਕਦਾ ਕਿ ਤੁਹਾਡੀ ਕਫ ਪ੍ਰਕਿਰਤੀ ਹੈ ਜਾਂ ਵਾਤ ਹੈ ਜਾਂ ਪਿੱਤ? ਇਹਦੇ ਕੁਝ ਤਾਂ ਸਿੰਪਟਮਸ ਅਸੀਂ ਪੁੱਛ ਕੇ ਵੀ ਪਤਾ ਲਗਾ ਲੈਂਦੇ ਹਾਂ। ਪੇਸ਼ੈਂਟ ਐਂਟਰ ਕਰਦਾ ਸਾਨੂੰ 80% ਅਸੈਸਮੈਂਟ ਹੋ ਜਾਂਦੀ ਕਿ ਪੇਸ਼ੈਂਟ ਦੀ ਕੀ ਪ੍ਰਕਿਰਤੀ ਹੈ ਜੀ। ਬਾਕੀ ਨਾੜੀ ਦੇਖ ਕੇ ਪਤਾ ਲੱਗ ਜਾਂਦਾ ਹੈ, ਉਹਦਾ ਰੂਟੀਨ ਵਰਕ ਦੇਖ ਕੇ ਪਤਾ ਲੱਗਦਾ ਹੈ ਕੀ ਖਾਂਦਾ ਹੈ, ਕੀ ਪੀਂਦਾ ਹੈ, ਸਾਰੀਆਂ ਚੀਜ਼ਾਂ ਇਹਦੇ ਸਿੰਪਟਮਸ ਹੁੰਦੇ ਨੇ ਅਲੱਗ, ਉਹ ਪਤਾ ਲੱਗ ਜਾਂਦਾ ਹੈ ਕਿ ਪ੍ਰਕਿਰਤੀ ਕੀ ਹੈ। ਕਫਜ ਪ੍ਰਕਿਰਤੀ ਜਿਹੜੀ ਹੈ ਆਲਸੀ ਆਦਮੀ ਹੁੰਦਾ ਹੈ ਜੀ, ਸੁੱਤਾ ਰਹਿੰਦਾ ਹੈ ਜ਼ਿਆਦਾ ਜੀ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬਾਸੀਆਂ ਮਾਰੂ ਜਾਊਗਾ। ਮੈਂ ਇਦਾਂ ਦੇ ਸਿੰਪਟਮਸ ਦੇਖਿਆ ਮੇਰੇ ਨਾਲ ਜੀ। ਵੈਸੇ ਬੇਸਿਕਲੀ ਇੰਟੈਲੀਜੈਂਟ ਹੁੰਦਾ ਜੇ ਉਹਦੀ ਪ੍ਰੋਪੋਰਸ਼ਨ ਠੀਕ ਹੋਏ ਬੰਦਾ ਇੰਟੈਲੀਜੈਂਟ, ਲੇਕਿਨ ਜ਼ਿਆਦਾ ਜਿਹੜਾ ਇਹ ਪ੍ਰੋਬਲਮ ਕ੍ਰੀਏਟ ਕਰਦਾ ਹੈ ਉਹਨੂੰ ਕਫ ਡਿਸਆਰਡਰ ਜ਼ਿਆਦਾ ਹੋਣਗੇ, ਐਲਰਜਿਕ ਡਿਸਆਰਡਰ ਹੋਣ ਦਾ ਚਾਂਸ ਜ਼ਿਆਦਾ ਹੋਏਗਾ ਤੇ ਇਸ ਟਾਈਪ 'ਚ ਮਤਲਬ ਪਤਾ ਲੱਗ ਜਾਂਦਾ ਸਾਨੂੰ ਜੀ। ਠੀਕ ਹੈ। ਸੋ ਮੈਨੂੰ ਉਮੀਦ ਹੈ ਤੁਹਾਨੂੰ ਜਾਣਕਾਰੀ ਬਹੁਤ ਵਧੀਆ ਮਿਲੀ ਹੋਏਗੀ ਕਿ ਜਿਹੜੇ ਕਫ ਪ੍ਰਕਿਰਤੀ ਦੇ ਲੋਕ ਹੁੰਦੇ ਨਾ ਉਹ ਥੋੜੇ ਜਿਹੇ ਆਲਸੀ ਹੁੰਦੇ ਆ, ਇੰਟੈਲੀਜੈਂਟ ਹੁੰਦੇ ਆ ਬਟ ਆਲਸੀ ਹੁੰਦੇ ਆ। ਉਹ ਆਪਣੀ ਇੰਟੈਲੀਜੈਂਸ ਦਾ ਫਾਇਦਾ ਬੜਾ ਘੱਟ ਉਠਾ ਸਕਦੇ ਨੇ ਜੀ, ਕਿਉਂਕਿ ਰਹਿਣਾ ਸੁਸਤ ਹੈ, ਕਰਮ ਦੇ ਬਿਨਾਂ ਤਾਂ ਕੋਈ ਗੱਲ ਬਣਨੀ ਨਹੀਂ। ਅੱਛਾ, ਅੱਜ ਕੱਲ ਦੇ ਟਾਈਮ ਦੇ ਵਿੱਚ ਜਦੋਂ ਇਦਾਂ ਦੀਆਂ ਸਾਨੂੰ ਪ੍ਰੋਬਲਮਸ ਹੁੰਦੀਆਂ, ਕਫ ਹੋ ਗਿਆ, ਜ਼ੁਕਾਮ ਹੋ ਗਿਆ, ਕੁਝ ਵੀ ਹੋ ਗਿਆ, ਕੋਲਡ ਹੈ ਨਾ, ਤੇ ਆਪਾਂ ਡਾਕਟਰਸ ਕੋਲ ਜਾਂਦੇ ਆ, ਮੈਡੀਸਿਨ ਲੈ ਲੈਂਦੇ ਆ, ਬਟ ਉਹ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਜੜ ਤੋਂ ਖਤਮ ਨਹੀਂ ਹੁੰਦੀ, ਉਹ ਦੁਬਾਰਾ ਫਿਰ ਆ ਜਾਂਦੀ ਹੈ। ਇਸ ਦੇ ਕਰਕੇ ਕੀ ਕਰਨਾ ਚਾਹੀਦਾ ਹੈ? ਐਕਚੁਅਲੀ ਕੀ ਹੈ, ਇਹ
ਕਫ ਔਰ ਕੋਲਡ ਜਿਹੜਾ ਸਨੀਜ਼ਿੰਗ ਹੋਣੀ, ਨੱਕ ਚੋਂ ਪਾਣੀ ਚੱਲਣਾ, ਇਹ ਬੇਸਿਕ ਸਿੰਪਟਮ ਹੈ ਇਹਦੇ ਤੇ। ਪਰ ਦਵਾਈਆਂ ਜਿਹੜੀਆਂ ਐਲੋਪੈਥਿਕ ਅਸੀਂ ਦਿੰਨੇ ਆ ਜੀ, ਉਹਨਾਂ ਦੇ ਸਾਈਡ ਇਫੈਕਟਸ ਇੰਨੇ ਨੇ, ਜਦ ਕਿ ਫੋਰਨ ਕੰਟਰੀਜ਼ 'ਚ ਕੋਈ ਦਵਾਈ ਨਹੀਂ ਦਿੰਦੇ ਉਹ। ਓਕੇ, ਕਫ ਕੋਲਡ ਲਈ ਕੋਈ ਦਵਾਈ ਨਹੀਂ ਹੈ। ਸਾਡੇ ਆਯੁਰਵੇਦਾ ਦੇ ਵਿੱਚ ਬੜੀ ਇੱਕ ਦੇਸੀ ਚੀਜ਼ਾਂ, ਬੜੀਆਂ ਕਾਮਨ ਚੀਜ਼ਾਂ ਜਿਹੜੀਆਂ ਅਸੀਂ ਵਰਤ ਸਕਨੇ ਆ। 5-7 ਪੱਤਰ ਤੁਸੀਂ ਤੁਲਸੀ ਦੇ ਲਾਓ ਔਰ 5-7 ਦਾਣੇ ਇਹਦੇ ਲੌਂਗ ਦੇ ਲੈ ਲਓ ਜੀ, ਤੇ ਇਹਨਾਂ ਨੂੰ ਤੁਸੀਂ ਥੋੜਾ ਦਰੜ ਕਰ ਲਓ ਕੁੱਟ ਕੇ ਮਾੜਾ ਜਿਹਾ, ਫਿਰ ਗਰਮ ਪਾਣੀ ਰੱਖ ਦਿਓ, ਬੋਇਲ ਕਰ ਲਓ ਅੱਛੀ ਤਰ੍ਹਾਂ। ਜਦੋਂ ਅੱਧਾ ਪਾਣੀ ਰਹਿ ਜਾਂਦਾ ਹੈ ਉਹਦੇ 'ਚ ਥੋੜਾ ਜਿਹਾ ਸਹਿੰਦਾ ਨਮਕ ਪਾ ਦਿਓ। ਅੱਛਾ, ਤੇ ਉਸ ਤੋਂ ਬਾਅਦ ਉਹਨੂੰ ਕੋਸਾ ਪੀ ਜਾਓ, ਸਾਰਾ ਗਰਮ ਪਾਣੀ ਜਿਹੜਾ ਉਹ ਪੀ ਜਾਣਾ। ਫਿਰ ਆਰਾਮ ਨਾਲ ਢੱਕਣ ਲੈ ਕੇ ਚਾਦਰ ਚੁੱਦਰ ਆਪਣੇ ਲੈ ਕੇ ਸੌਂ ਜਾਏ, ਬੰਦੇ ਦਾ ਬੁਖਾਰ ਵੀ ਉਤਰ ਜਾਏਗਾ, ਖਾਂਸੀ ਨੂੰ ਵੀ ਬਹੁਤ ਫਰਕ ਪਏਗਾ ਔਰ ਖਾਂਸੀ ਨਿਕਲਣਾ ਸ਼ੁਰੂ ਹੋ ਜਾਂਦਾ ਕਫ ਜੀ। ਤੇ ਇਹ ਬੜਾ ਛੋਟਾ ਜਿਹਾ ਉਪਾਅ ਹੈ। ਈਵਨ ਸਾਡੇ ਛੋਟੇ ਬੱਚੇ ਜਿਹੜੇ ਨੇ ਜੀ, ਉਹਨਾਂ ਨੂੰ ਕੀ ਇੱਕ ਬਸੂਟੀ ਸੁਣੀ ਹੈ ਤੁਸੀਂ? ਨਹੀਂ। ਵਾਸਾ ਕਹਿੰਦੇ ਹਿੰਦੀ 'ਚ, ਉਦੋਂ ਬਸੂਟੀ ਕਹਿੰਦੇ ਨੇ ਪੰਜਾਬ 'ਚ। ਜੀ, ਬੜੀ ਕਾਮਨ ਹੈ, ਪਿੰਡਾਂ 'ਚ ਲੱਗੇ ਹੁੰਦੇ ਨੇ ਉਹਦੇ 5-7 ਪੱਤਰ। ਬੜਾ ਇਫੈਕਟਿਵ, ਜਿਹੜਾ ਗਲਾਈਕੋਡਿਨ ਬਣਦੀ ਨਾ ਉਹ ਇਸ ਤੋਂ ਬਣਦੀ ਸੀ ਉਹਦੇ ਚੀਜ਼ ਤੋਂ। ਤੇ ਵਾਸਾ ਦੇ ਪੱਤਰ ਲੈਣੇ, ਉਹਦਾ ਰਸ ਕੱਢ ਲੈਣਾ 1 ਚਮਚ ਜੀ, ਉਹਦੇ 'ਚ ਥੋੜਾ ਸ਼ਹਿਦ ਮਿਕਸ ਕਰ ਲਓ, ਥੋੜਾ ਅਦਰਕ ਦੇ 5-7 ਬੂੰਦਾਂ ਅਦਰਕ ਦੀਆਂ ਪਾ ਲਓ। ਤੇ ਜੇ ਵੱਡਾ ਆਦਮੀ ਹੈ ਤਾਂ 1 ਚਮਚ ਹੀ ਪਾ ਲਓ। ਜੇ ਬੱਚੇ ਨੂੰ ਵੀ ਦੇਣੀ ਹੈ ਤਾਂ ਥੋੜਾ ਜਿਹਾ ਉਹਨੂੰ ਵੀ ਚਟਾ ਸਕਦੇ, ਜੇ ਵੱਡਾ ਵੀ ਹੈ ਤਾਂ ਉਹ ਵੀ ਖਾ ਸਕਦਾ ਹੈ। ਖਾਂਸੀ ਪਤਾ ਨਹੀਂ ਲੱਗੇਗਾ ਕਿੱਥੇ ਗਈ। ਠੀਕ ਹੈ। ਇੱਕ ਹੋਰ ਛੋਟਾ ਜਿਹਾ ਨੁਸਖਾ ਦੱਸਣਾ ਤੁਹਾਨੂੰ ਜੀ। ਤ੍ਰਿਕਟੂ ਆਂਦਾ, ਤ੍ਰਿਕਟੂ ਕਹਿੰਦੇ ਸੌਂਠ, ਮਰੀਚ, ਪਿਪਲੀ, ਓਕੇ, 3 ਚੀਜ਼ਾਂ ਹੁੰਦੀਆਂ ਕੰਬੀਨੇਸ਼ਨ ਬਰਾਬਰ ਮਿਕਦਾਰ 'ਚ। ਠੀਕ ਹੈ। ਇਹ ਮਾਰਕੀਟ 'ਚ ਵੀ ਆ ਜਾਂਦਾ, ਬਾਜ਼ਾਰ 'ਚ ਬਣਿਆ ਬਣਾਇਆ ਵੀ ਆਂਦਾ, ਘਰ ਵੀ ਬਣਾ ਸਕਦੇ ਨੇ ਇਹਨੂੰ। ਤੇ ਸੌਂਠ, ਮਰੀਚ, ਪਿਪਲੀ, ਤੁਸੀਂ ਇਹਨੂੰ ਤ੍ਰਿਕਟੂ ਕਹਿੰਦੇ। ਤ੍ਰਿਕਟੂ ਚੁਟਕੀ ਭਰ ਲੈ ਲਓ, ਉਹਨੂੰ ਸ਼ਹਿਦ 'ਚ ਮਿਕਸ ਕਰਕੇ ਚੱਟ ਲਓ। ਉਸ ਤੋਂ ਵਧੀਆ ਦਵਾ ਮੇਰਾ ਖਿਆਲ ਤੁਹਾਨੂੰ ਮਾਰਕੀਟ 'ਚ ਨਹੀਂ ਮਿਲਣੀ। ਇਹਦੇ ਨਾਲ ਖਾਂਸੀ ਠੀਕ ਹੋਏਗੀ? ਖਾਂਸੀ ਵੀ ਠੀਕ ਹੋ ਜਾਏਗੀ, ਜ਼ੁਕਾਮ ਵੀ ਠੀਕ ਹੋ ਜਾਏਗਾ, ਕਿਉਂਕਿ ਇਹ ਕਫ ਨੂੰ ਸਬਸਾਈਡ ਕਰਦਾ ਹੈ, ਘਟਾਉਂਦਾ ਹੈ। ਠੀਕ ਹੈ। ਤੇ ਮੇਨ ਪ੍ਰੋਬਲਮ ਤਾਂ ਕਫ ਦੀ ਹੈ, ਸਮਝੇ ਨਾ, ਕਫ ਦੀ ਪ੍ਰੋਬਲਮ ਹੈ। ਅੱਛਾ, ਕਫ ਤੋਂ ਹੀ ਖਾਂਸੀ ਬਣਦੀ? ਅੰਦਰ ਕਫ ਹੁੰਦਾ ਹੈ, ਪਹਿਲਾਂ ਇਰੀਟੇਟਿਵ ਕਫ ਹੋਏਗਾ, ਤੁਹਾਨੂੰ ਲੱਗੇਗਾ ਸੁੱਕੀ ਖੰਘ ਹੋ ਰਹੀ ਹੈ, ਲੇਕਿਨ ਹੁੰਦਾ ਕਫ ਹੈ ਅੰਦਰ। ਪ੍ਰੋਬਲਮ ਬੇਸਿਕਲੀ ਕਫ ਦੀ ਹੈ। ਓਕੇ। ਤੇ ਜਦੋਂ ਇਹ ਤੁਸੀਂ ਉਪਾਅ ਕਰੋਗੇ 2-3 ਦਿਨ ਚ, 2-3 ਦਿਨ ਕਰੇਗਾ ਬੰਦਾ ਠੀਕ ਹੋ ਜਾਏਗਾ। ਕੋਈ ਫਾਇਦਾ ਨਹੀਂ ਇੰਨੀਆਂ ਮਹਿੰਗੀਆਂ ਦਵਾਈਆਂ ਲੈਣ ਦਾ, ਘਰ ਹੀ ਪਈਆਂ ਚੀਜ਼ਾਂ ਸਾਰੀਆਂ ਜੀ ਜੀ ਤੇ ਆਪ ਬਣਾ ਅੱਛਾ, ਕਈ ਡਾਕਟਰਸ ਥੈਰੇਪੀ ਵੀ ਦਿੰਦੇ ਇਹਨਾਂ ਚੀਜ਼ਾਂ ਕਰਕੇ, ਵੀ ਥੈਰੇਪੀ ਲੈ ਲਓ ਤੇ ਤੁਹਾਨੂੰ ਫਰਕ ਪੈ ਜਾਏਗਾ। ਥੈਰੇਪੀ ਕਿਸ ਚੀਜ਼ ਦੀ? ਕਫ ਦੀ ਥੈਰੇਪੀ ਦਿੰਦੇ ਆ। ਕਫ ਦੀ ਥੈਰੇਪੀ ਹੋਰ ਤਾਂ ਕੋਈ ਨਹੀਂ, ਜਿੱਦਾਂ ਤੁਹਾਡੇ ਤੇਲ ਆਂਦਾ ਨਾ ਮਿੱਠਾ, ਹਾਂਜੀ, ਮਿੱਠੇ ਤੇਲ ਚ ਸਹਿੰਦਾ ਨਮਕ, ਅਗਰ ਉਹ ਕਫ ਜ਼ਿਆਦਾ ਹੈ ਤਾਂ ਥੋੜਾ ਜਿਹਾ ਸਹਿੰਦਾ ਨਮਕ ਉਹਦੇ ਚ ਪਾ ਦਿਓ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮੁਸ਼ਕੀ ਕਪੂਰ ਦੀ ਟਿੱਕੀ ਲੈ ਲਓ, ਉਹਨੂੰ ਪ੍ਰੋਪਰ ਪੀ ਕੇ ਉਹਦੇ ਵਿੱਚ ਮਿਕਸ ਕਰ ਲਓ। ਉਹ ਛਾਤੀ 'ਚ ਪਿੱਠ ਪਿੱਛੇ ਲਗਾ ਦਿਓ, ਰਾਤ ਨੂੰ ਸੌਣ ਲੱਗਿਆ ਗਰਮ ਕਰਕੇ, ਤੇ ਕਫ ਨਹੀਂ ਨਿਕਲਦਾ, ਨਿਕਲਣਾ ਸ਼ੁਰੂ ਹੋ ਜਾਊਗਾ। ਠੀਕ ਹੈ। ਅੱਛਾ, ਇੱਥੇ ਦਵਾਈਆਂ ਦਾ ਜ਼ਿਕਰ ਚੱਲਿਆ ਤੇ ਮੈਂ ਇੱਕ ਸਵਾਲ ਪੁੱਛਣਾ ਚਾਹੂੰਗੀ ਕਿ ਕਹਿੰਦੇ ਆ ਅੰਗਰੇਜ਼ੀ ਦਵਾਈਆਂ ਜਿਹੜੀਆਂ ਆ ਉਹ ਫਰਕ ਨਹੀਂ ਪਾਉਂਦੀਆਂ, ਤੇ ਅਗਰ ਪਰ ਲੋਕੀ ਜਿਹੜੇ ਹੈਗੇ ਉਹ ਅੰਗਰੇਜ਼ੀ ਦਵਾਈਆਂ ਵੱਲ ਜਾਂਦੇ ਵੀ ਸਾਨੂੰ ਇਸ ਵਕਤ ਨਾ ਆਰਾਮ ਮਿਲ ਜੇ, ਔਰ ਮਤਲਬ ਲੋਕੀ ਜਿਹੜੇ ਆ ਉਹ ਜਲਦੀ ਆਰਾਮ ਪਾਣਾ ਚਾਹੁੰਦੇ, ਇਸ ਕਰਕੇ ਉਹ ਆਯੁਰਵੈਦਿਕ ਵਾਲੀ ਸਾਈਡ ਨਹੀਂ ਜਾਂਦੇ। ਉਹਨਾਂ ਨੂੰ ਲੱਗਦਾ ਵੀ ਇਹ ਕੰਮ ਬਹੁਤ ਹੌਲੀ ਕਰਦਾ ਤੇ ਸਾਨੂੰ ਜਲਦੀ ਨਿਜਾਤ ਚਾਹੀਦੀ ਹੈ। ਮੈਡਮ, ਮੈਂ ਹਿਮਾਚਲ ਪ੍ਰਦੇਸ਼ ਤੋਂ 33 ਸਾਲ ਨੌਕਰੀ ਕੀਤੀ ਹੈ ਜੀ, ਤੇ ਅਸੀਂ ਗਵਰਨਮੈਂਟ 'ਚ ਰਹਿ ਕੇ ਗਵਰਨਮੈਂਟ ਸਪਲਾਈ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ ਸੀ ਉਹਦੇ ਨਾਲ ਟ੍ਰੀਟਮੈਂਟ ਦਿੰਦੇ ਰਹੇ ਹਾਂ। ਔਰ ਉੱਥੇ ਬੈਂਟ ਆਫ ਮਾਈਂਡ ਵੀ ਲੋਕਾਂ ਦਾ ਇਸ ਪਾਸੇ ਸੀਗਾ ਪਹਿਲਾਂ ਤੋਂ ਹੀ। ਓਕੇ। ਅੱਜ ਵੀ ਉੱਥੇ ਮਤਲਬ ਕਿਉਂਕਿ ਜੜੀ ਬੂਟੀਆਂ ਨੈਚੁਰਲ ਵੀ ਹੁੰਦੀਆਂ ਨੇ, ਲੋਕਾਂ ਨੂੰ ਲਾਭ ਹੁੰਦਾ ਇਸ ਚੀਜ਼ ਦਾ। ਜੀ ਜੀ। ਤੇ ਮੈਂ ਸਮਝਣਾ, ਮੈਂ ਐਜ਼ ਡਿਸਟ੍ਰਿਕਟ ਅਫਸਰ ਵੀ ਰਿਹਾ ਤੇ ਸਾਰਾ ਡਿਸਪੈਂਸਰੀਜ਼ ਵਾਚ ਕੀਤੀਆਂ। ਸਾਡੇ ਲੋਕ ਬੜਾ ਅੱਛਾ ਕੰਮ ਕਰਦੇ ਨੇ ਉੱਥੇ, ਫੀਲਡ ਵਿੱਚ ਬਹਿ ਕੇ ਟਾਈਮ ਸਰ ਮਿਲਦੇ ਨੇ, ਕੰਮ ਕਰਦੇ ਨੇ ਪ੍ਰੋਪਰ, ਔਰ ਸਾਰੀ ਗਵਰਨਮੈਂਟ ਸਪਲਾਈ ਤੋਂ ਦਿੰਦੇ ਨੇ ਚੀਜ਼ਾਂ। ਤੇ ਕਿੱਥੇ ਦੂਰ ਦਰਾਜ ਖੇਤਰ 'ਚ ਕੰਮ ਕਰ ਰਹੇ ਹੋ ਤੇ ਉੱਥੇ ਦਵਾਈਆਂ ਜੇ ਲਿਖ ਵੀ ਦਈਏ ਤਾਂ ਮਿਲਦੀਆਂ ਨਹੀਂ ਨੇੜੇ ਤੇੜੇ, ਤਾਂ ਉਹ ਵਿਚਾਰੇ ਉਹਨਾਂ ਦਵਾਈਆਂ ਨਾਲ 2-3 ਦਿਨ 'ਚ ਠੀਕ ਹੋ ਜਾਂਦੇ ਨੇ, ਔਰ ਬੜੀ ਅੱਛੀ ਫ੍ਰੀ ਆਫ ਕਾਸਟ ਦਵਾਈਆਂ ਮਿਲਦੀਆਂ ਨੇ। ਤੇ ਬਾਕੀ ਰਹੀ ਗੱਲ ਕਿ ਤੁਸੀਂ ਕੀ ਕਿਹਾ ਵੀ ਅੰਗਰੇਜ਼ੀ ਦਵਾਈਆਂ ਵੱਲ ਲੋਕੀ ਜ਼ਿਆਦਾ ਜਾਂਦੇ ਕਿ ਉਹਨਾਂ ਨੂੰ ਲੱਗਦਾ ਵੀ ਜਲਦੀ ਫਰਕ ਪੈ ਜਾਂਦਾ। ਉਹ ਵੈਸੇ ਹੁਣ ਤਾਂ ਟ੍ਰੈਂਡ ਹੌਲੀ ਚੇਂਜ ਹੋ ਗਿਆ ਹੈ ਜੀ, ਹੋ ਰਿਹਾ ਔਰ ਹੋ ਵੀ ਜਾਏਗਾ ਜੀ ਜੀ। ਪਰ ਇਹ ਪਹਿਲਾਂ ਜਦੋਂ ਅੰਗਰੇਜ਼ੀ ਸਰਕਾਰ ਆਈ, ਉਹਨਾਂ ਨੇ ਆਪਣੇ ਸਿਸਟਮ ਨੂੰ ਪ੍ਰਮੋਟ ਕੀਤਾ। ਸਾਡਾ ਸਿਸਟਮ ਆਫ ਆਯੁਰਵੇਦਾ ਜਿਹੜਾ ਹੈ, ਇੰਡੀਅਨ ਸਿਸਟਮ ਇਹੀ ਸੀਗਾ ਪੁਰਾਣੇ ਟਾਈਮ 'ਚ, ਇਹੀ ਸਿਸਟਮ ਹੁੰਦਾ ਸੀ, ਅੱਜ ਵੀ ਹੈ। ਔਰ ਇਹ ਜਾਗਰਿਤ ਹੁਣ ਨਹੀਂ ਹੋਇਆ, ਇਹ ਤਾਂ ਐਲੋਪੈਥੀ 1945 ਚ ਪੈਨੀਸਿਲਿਨ ਦੀ ਖੋਜ ਹੋਈ ਸੀ 1945 ਚ। ਉਸ ਤੋਂ ਪਹਿਲਾਂ ਕੋਈ ਐਂਟੀਬਾਇਓਟਿਕ ਦਾ ਨਾਂ ਨਹੀਂ ਹੁੰਦਾ ਸੀ। ਸਲਫਾਡਾਈਮਡਨ, ਸਲਫਾਗੋਨਾਡਿਨ ਹੁੰਦੀ ਸੀ।
ਪੈਨਿਸਿਲਿਨ ਵੀ 45 ਚ ਨਿਕਲੀ ਹੈ, ਤਾਂ ਉਸ ਤੋਂ ਬਾਅਦ ਮਾਰਕੀਟ ਚ ਕਦੋਂ ਆਈ ਹੋਏਗੀ, ਉਸ ਤੋਂ ਬਾਅਦ ਇਸਤੇਮਾਲ ਸ਼ੁਰੂ ਹੋਇਆ। ਤੇ ਉਹਦੇ ਚ ਕੀ ਇਥਾਈਲ ਮਿਥਾਈਲ ਐਲਕੋਹਲ ਜੋ ਵੀ ਇਹ ਜਿਹੜੇ ਤੁਸੀਂ ਕੈਮਿਸਟਰੀ ਪੜ੍ਹੀ ਹੋਣੀ ਹੈ ਉਹਦੇ ਚ ਲਗਾ ਦਿੰਦੇ, ਚੇਂਜ ਕਰੀ ਜਾ ਰਹੇ, ਸਾਰੀ ਕੈਮਿਸਟਰੀ ਨੂੰ ਚੇਂਜ ਕਰਕੇ ਸਾਰਾ ਕੈਮੀਕਲ ਦਿੰਦੇ ਅਸੀਂ। ਤੇ ਮੈਂ ਕੋਈ ਵਿਰੋਧ ਨਹੀਂ ਕਿਸੇ ਪਾਰਟ ਉਹਦਾ ਪੱਧਤੀ ਦਾ, ਜੋ ਕਰਦੇ ਨੇ ਉਹ ਵੀ ਆਪਣਾ ਜੋ ਉਹਨਾਂ ਨੇ ਪੜ੍ਹਿਆ ਬਹੁਤ ਵਧੀਆ ਕਰ ਰਹੇ ਨੇ, ਅੱਛਾ ਕਰ ਰਹੇ ਨੇ, ਉਹਦੇ ਫਾਇਦੇ ਵੀ ਹੈਗੇ, ਐਸੀ ਗੱਲ ਨਹੀਂ। ਐਮਰਜੈਂਸੀ ਡੀਲ ਕਰਨ ਲਈ ਫਾਇਦੇ ਹੈਗੇ, ਲੇਕਿਨ ਜਿਹੜੇ ਕਫ ਕੋਲਡ ਜੋ ਵੀ ਹੈ ਇਹ ਤਾਂ ਨਾਰਮਲ ਘਰ ਦੀਆਂ ਬਿਮਾਰੀਆਂ ਤੇ ਸੌਖੇ ਤਰੀਕੇ ਨਾਲ ਠੀਕ ਹੋ ਸਕਦੀਆਂ। ਇੱਕ ਸਵਾਲ ਇਹ ਹੈ ਵੀ ਜੇ ਅਸੀਂ ਕਫ ਕੋਲਡ ਦੇ ਵਿੱਚ ਅੰਗਰੇਜ਼ੀ ਦਵਾਈਆਂ ਖਾਂਦੇ ਤਾਂ ਨੁਕਸਾਨ ਕੀ ਹੁੰਦੇ? ਕਿਉਂਕਿ ਕਿਹਾ ਜਾਂਦਾ ਵੀ ਜੇ ਜ਼ੁਕਾਮ ਹੋਇਆ ਤੇ ਉਹਨੂੰ ਦਵਾਈਆਂ ਖਾ ਕੇ ਰੋਕਣਾ ਨਹੀਂ ਚਾਹੀਦਾ, ਜਿੰਨਾ ਨਿਕਲਦਾ ਸਹੀ ਆ, ਹੈਨਾ। ਪਰ ਜੇ ਅਸੀਂ ਦਵਾਈਆਂ ਅੰਗਰੇਜ਼ੀ ਖਾ ਕੇ ਉਹਨੂੰ ਰੋਕਦੇ ਆ ਉਹਦੇ ਨਾਲ ਨੁਕਸਾਨ ਕੀ ਹੁੰਦਾ? ਐਕਚੁਅਲੀ ਕੀ ਸਮਾਂ ਬਦਲ ਗਿਆ, ਲੋਕਾਂ ਕੋਲ ਟਾਈਮ ਘੱਟ ਹੋ ਗਿਆ। ਲੋਕ ਚਾਹੁੰਦੇ ਨੇ ਕਿ ਗੋਲੀ ਅੰਦਰ ਜਾਏ ਤੇ ਮੈਨੂੰ ਫਰਕ ਪਏ ਜੀ। ਗੋਲੀ ਦੇ ਵਿੱਚ ਕੀ ਮਤਲਬ ਕੰਬੀਨੇਸ਼ਨ ਚ ਡੀਕੰਜੈਸਟੈਂਟ ਵੀ ਪਾਇਆ ਹੁੰਦਾ ਹੈ, ਪੈਰਾਸੀਟਾਮੋਲ ਵੀ ਪਾਈ ਹੁੰਦੀ ਹੈ, ਨਾਲ ਕਫ ਲਈ ਵੀ ਪਾਇਆ ਹੁੰਦਾ ਹੈ ਕੁਝ। ਪਰ ਇਹਦੇ ਚ ਕੁਝ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਫੋਰਨ ਕੰਟਰੀਜ਼ ਬੈਨਡ ਆ, ਤੁਸੀਂ ਚਾਹ ਕੇ ਵੀ ਇਹਨਾਂ ਨੂੰ ਲੈ ਨਹੀਂ ਸਕਦੇ। ਓਕੇ। ਹਿੰਦੁਸਤਾਨ ਦੇ ਵਿੱਚ ਨਿਮੋਸਲਾਈਡ ਵੀ ਚੱਲੀ ਜਾ ਰਹੀ ਹੈ ਹਲੇ ਤੱਕ ਵੀ, ਉੱਥੇ ਬਾਹਰ ਬੈਨ ਹੈ। ਮੇਰਾ ਮਤਲਬ ਕਿ ਇਹ ਤਾਂ ਚੁਆਇਸ ਹੈਲਥ ਸਿਸਟਮ ਇੱਕ ਐਸਾ ਹੈ, ਅੱਜ ਖੇਤੀਬਾੜੀ 'ਚ ਵੀ ਦੇਖ ਲਓ ਕਿੰਨੀ ਗੜਬੜ ਹੋ ਗਈ ਹੈ। ਤੇ ਇਹ ਤਾਂ ਸਾਡਾ ਆਪਣਾ ਵਿਸ਼ੇ, ਆਪਣੀ ਪਰਸਨਲ ਹੈਲਥ ਹੈ, ਸਾਨੂੰ ਸਿਲੈਕਟਿਵ ਹੋਣਾ ਚਾਹੀਦਾ ਹੈ ਆਪਣੀ ਹੈਲਥ ਦੇ ਬਾਰੇ, ਕਿਉਂਕਿ ਹੈਲਥ ਮੁੜ ਕੇ ਦੁਬਾਰਾ ਨਹੀਂ ਆਉਣੀ। ਤਾਂ ਸਾਨੂੰ ਸੋਚ ਸਮਝ ਕੇ ਫੈਸਲਾ ਕਰਨਾ ਪਏਗਾ ਕਿ ਅਸੀਂ ਕਿਸ ਸਿਸਟਮ ਨੂੰ ਪ੍ਰੈਫਰ ਕਰੀਏ, ਕੀ ਚੀਜ਼ ਸਾਨੂੰ ਫਾਇਦਾ ਕਰਦੀ ਹੈ। ਜੇ ਉਹਨਾਂ ਨੂੰ ਆਪਣੇ ਆਪ ਨਹੀਂ ਪਤਾ, ਗਵਰਨਮੈਂਟ ਨੇ ਵੀ ਇੰਸਟੀਟਿਊਸ਼ਨਾਂ ਖੋਲੀਆਂ ਨੇ, ਉੱਥੇ ਜਾ ਕੇ ਸਲਾਹ ਲਓ ਤੇ ਡੈਫੀਨੇਟਲੀ ਫਾਇਦਾ ਹੋਏਗਾ। ਤੇ ਨੁਕਸਾਨ ਕੀ ਹੁੰਦੇ ਸਰੀਰ ਨੂੰ? ਨੁਕਸਾਨ ਕੋਈ ਦਵਾਈ ਐਸੀ ਹੈ ਹੀ ਨਹੀਂ ਜਿਹਦਾ ਸਾਈਡ ਇਫੈਕਟ ਨਹੀਂ, ਜਿਨ੍ਹਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੈ ਉਹ ਗਵਰਨਮੈਂਟ ਨੇ ਬੈਨ ਕੀਤੀਆਂ ਹੋਈਆਂ ਬਾਹਰ। ਓਕੇ ਓਕੇ। ਬਟ ਇੰਡੀਆ 'ਚ ਬੈਨ ਨਹੀਂ ਆ? ਇੰਡੀਆ 'ਚ ਬੈਨ ਨਹੀਂ ਹਲੇ, ਇੰਡੀਆ 'ਚ ਚੱਲੀ ਆ ਰਹੀ ਹੈ। ਆਯੁਰਵੈਦਿਕ ਜਿਹੜੀਆਂ ਆਪਾਂ ਚੀਜ਼ਾਂ ਖਾਂਦੇ ਆ ਜਾਂ ਦਵਾਈਆਂ ਖਾਂਦੇ ਉਹਦੇ ਨਾਲ ਵੀ ਨੁਕਸਾਨ ਹੁੰਦਾ? ਦੇਖੋ ਇਹ ਤਾਂ ਜੋ ਰੋਟੀ ਖਾਂਦੇ ਆ ਅਸੀਂ ਜੀ, ਵੈਸੇ ਤਾਂ ਹਰ ਚੀਜ਼ ਦਾ ਨੁਕਸਾਨ ਹੈ। ਤੁਸੀਂ ਅੰਮ੍ਰਿਤ ਵੀ ਜ਼ਿਆਦਾ ਪੀ ਲਓ ਤਾਂ ਉਹ ਵੀ ਖਰਾਬ ਕਰੇਗਾ, ਲੇਕਿਨ ਰਿਕਮੈਂਡਡ ਡੋਜ਼ੇਜ ਦੇ ਵਿੱਚ ਕੋਈ ਚੀਜ਼ ਲੈਂਦੇ ਹੋ ਤਾਂ ਇਹ ਆਥੈਂਟਿਕ ਪ੍ਰੂਫਸ ਹੈਗੇ ਕਿ ਨਹੀਂ ਐਸਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਜੀ। ਹਾਂ। ਤੇ ਇੱਕ ਚੀਜ਼ ਆ ਜਾਂਦੀ ਆ ਜਦੋਂ ਖੰਘ ਵੀ ਦੋ ਤਰ੍ਹਾਂ ਦੀ ਕਹਿ ਸਕਦੇ ਆਪਾਂ ਹੁੰਦੀ ਆ, ਬਲਗਮ ਵਾਲੀ ਤੇ ਸੁੱਕੀ ਖੰਘ। ਹਾਂ, ਅੱਜ ਕੱਲ ਜਿਹੜੀ ਚੱਲ ਰਹੀ ਹੈ ਇਸ ਵੇਲੇ ਜਿਹੜਾ ਪ੍ਰੈਜ਼ੈਂਟਲੀ 5-7-10 ਦਿਨ ਤੋਂ ਚੱਲ ਰਿਹਾ, ਇਹ ਪ੍ਰੋਡਕਟਿਵ ਕਫ ਆਪਣੇ ਆਪ ਬਣਦਾ ਹੈ, ਨਿਕਲੀ ਜਾ ਰਿਹਾ, ਕਫ ਆਪਣੇ ਆਪ ਬਣਦਾ ਨਿਕਲੀ ਜਾ ਰਿਹਾ, ਕਫ ਬਹੁਤ ਜ਼ਿਆਦਾ। ਇਹ ਕੋਈ ਵਾਇਰਲ ਦਾ ਇਫੈਕਟ ਆਇਆ ਹੈ, ਕੋਈ ਨਵਾਂ ਵਾਇਰਸ ਹੈ ਕੋਈ, ਕਿਉਂਕਿ ਵਾਇਰਸਿਸ ਇਹ ਤਾਂ ਕੋਵਿਡ ਤੋਂ ਬਾਅਦ ਕਾਫੀ ਆ ਗਏ ਨੇ ਜੀ, ਤੇ ਇਸ ਟਾਈਪ ਦਾ ਆਇਆ ਹੈ। ਤੇ ਬਚਾਅ ਕਿਵੇਂ ਕਰਨਾ ਚਾਹੀਦਾ? ਹਾਂ, ਬਚਾਅ ਲਈ ਇੱਕ ਤਾਂ ਖਾਣ ਤੇ ਪਹਿਲੇ, ਕਿਉਂਕਿ ਜੋ ਅਸੀਂ ਖਾਂਦੇ ਆ ਉਹੀ ਮੈਟਾਬੋਲਾਈਜ਼ ਹੁੰਦਾ ਹੈ ਜੀ, ਤਾਂ ਖਾਣ 'ਚ ਸਾਨੂੰ ਪਹਿਲਾਂ ਤਲੀਆਂ ਚੀਜ਼ਾਂ ਦਾ ਪਰਹੇਜ਼, ਠੰਡੀਆਂ ਚੀਜ਼ਾਂ ਦਾ ਪਰਹੇਜ਼। ਠੰਡੀ ਚੀਜ਼ ਤਾਂ ਲੈਣੀ ਨਹੀਂ ਚਾਹੀਦੀ, ਫ੍ਰਿਜ ਤੋਂ ਕੱਢ ਕੇ ਪਾਣੀ ਵੀ ਨਹੀਂ ਪੀਣਾ ਚਾਹੀਦਾ, ਘੜਾ ਰੱਖੋ, ਘੜੇ ਦਾ ਪਾਣੀ ਪੀਓ, ਦੀ ਬੈਸਟ ਹੈ। ਤੇ ਜਦੋਂ ਅਸੀਂ ਇਹ ਠੰਡੀਆਂ ਚੀਜ਼ਾਂ ਲੈਂਦੇ ਹਾਂ ਤੇ ਕਫ ਪ੍ਰਕਿਰਤੀ ਵਾਲਾ ਬੰਦਾ, ਕਫ ਆਪਣੇ ਆਪ 'ਚ ਠੰਡਾ ਹੁੰਦਾ, ਤੇ ਜਦੋਂ ਅਸੀਂ ਠੰਡੀ ਚੀਜ਼ ਉੱਪਰੋਂ ਖਾਵਾਂਗੇ ਤਾਂ ਉਹ ਨੁਕਸਾਨ ਕਰੇਗੀ, ਤੁਹਾਡਾ ਇਮਿਊਨ ਸਿਸਟਮ ਵੀ ਵਿਗੜ ਜਾਏਗਾ ਅੰਦਰ ਦਾ। ਫਿਰ ਕਹਿੰਦੇ ਜੀ ਪਰਮਾਨੈਂਟ ਹੋ ਗਈ, ਪਰਮਾਨੈਂਟ ਹੋ ਗਈ, ਉਹ ਐਲਰਜੀ ਹੋ ਗਈ। ਐਲਰਜੀ ਕੀ ਹੈ? ਅਗਨੀਮੰਦ ਹੋ ਜਾਂਦੀ। ਅਗਨੀਮੰਦ ਤੁਸੀਂ ਸਮਝਦੇ ਹੋ? ਸਾਡੇ ਸਰੀਰ ਦੇ ਵਿੱਚ 13 ਕਿਸਮ ਦੀਆਂ ਅਗਨੀਆਂ ਨੇ। ਓਕੇ। ਪਾਚਕ ਅਗਨੀ ਦੀ ਗੱਲ ਕਰਾਂਗਾ, ਅੱਖਾਂ ਦੇ ਵਿੱਚ ਵੀ ਅਗਨੀ ਹੈ ਜਿਹਦੇ ਨਾਲ ਲਾਈਟ ਆਉਂਦੀ ਹੈ, ਤੇ ਉਹ ਅਗਨੀ ਸਾਡੇ ਸਰੀਰ ਦੀ ਜਦੋਂ ਮੰਦ ਹੋ ਜਾਂਦੀ ਹੈ ਤਾਂ ਉਹਨੂੰ ਅਸੀਂ ਅੰਗਰੇਜ਼ੀ 'ਚ ਤਾਂ ਕਹਿੰਦੇ ਐਲਰਜੀ, ਤੇ ਅਸੀਂ ਕਹਿੰਦੇ ਅਗਨੀਮੰਦ ਹੋ ਗਿਆ। ਤਾਂ ਇਸ ਕਰਕੇ ਸਾਡੇ ਕੋਲ ਇਲਾਜ ਵੀ ਹੈਗਾ। ਓਕੇ। ਅਸੀਂ ਐਲਰਜੀ ਦਾ ਇਲਾਜ ਕਰਨੇ ਆ। ਟ੍ਰੇਡ ਨੇਮ ਦਵਾਈ ਦਾ ਮੈਂ ਦੱਸ ਦਿੰਦਾ ਤੁਹਾਨੂੰ, ਬਾਜ਼ਾਰ 'ਚ ਮਿਲ ਜਾਂਦੀ, ਚਿਤਰਕ ਹਰਿਤਕੀ। ਤੁਸੀਂ 3 ਮਹੀਨੇ ਖਾਓ, ਐਲਰਜੀ ਤੁਹਾਡੀ ਆਲਮੋਸਟ ਠੀਕ ਹੋ ਜਾਏਗੀ, ਬਟ ਲੈਣੀ ਚਾਹੀਦੀ ਕੰਸਲਟ ਕਰਕੇ ਡਾਕਟਰ ਨੂੰ। ਦੂਸਰੀ ਚੀਜ਼ ਇੱਕ ਪਿਪਲੀ ਕਲਪ ਆਉਂਦਾ ਹੈ ਜੀ। ਪਿਪਲੀ ਕਲਪ, ਪਿਪਲੀ ਸਮਝਦੇ ਤੁਸੀਂ? ਨਹੀਂ, ਸੁਣਿਆ ਨਹੀਂ ਹੋਣਾ। ਮੈਂ ਪਿਪਲੀ ਮਗਾਂ ਸੁਣੀਏ? ਨਹੀਂ ਸਰ। ਚਲੋ, ਮਸਾਲਿਆਂ 'ਚ ਪੈਂਦੀਆਂ ਨੇ, ਇੰਨੀ ਹੁੰਦੀ ਹੈ ਜੀ। ਮਗਾਂ ਦਾ ਕਲਪ ਕਹਿੰਦੇ ਸੀ ਉਹਨੂੰ, ਕਲਪ ਕਰਾਣਾ। ਉਹਦੇ 'ਚ ਕੀ ਹੈ? ਮਗਾਂ ਪਹਿਲੇ ਦਿਨ ਇੱਕ ਮਗ ਪਿਪਲੀ, ਆਈ ਮੀਨ ਇੱਕ, ਉਹਨੂੰ ਦੁੱਧ 'ਚ ਕਾਢਣਾ ਅੱਛੇ ਤਰੀਕੇ ਨਾਲ, ਖੂਬ ਕਾਢ ਲੈਣਾ। ਉਹ ਪਿਪਲੀ ਜਿਹੜੀ ਤੁਸੀਂ ਖਾ ਲੈਣੀ ਹੈ। ਓਕੇ। ਉਹਦੇ ਉੱਪਰੋਂ ਉਹੀ ਦੁੱਧ ਪੀਣਾ। ਦੂਜੇ ਦਿਨ 2, ਤੀਜੇ ਦਿਨ 3, ਚੌਥੇ ਦਿਨ 4, 5, 6, ਫਿਰ 7ਵੇਂ ਦਿਨ 7। 7 ਦੀ 7 ਚਬਾਉਣੀਆਂ ਔਰ ਖਾਣੀਆਂ, ਦੁੱਧ ਉਹੀ ਪੀਣਾ। ਫਿਰ ਉਸ ਤੋਂ ਬਾਅਦ 7 ਤੋਂ ਬਾਅਦ 6, 5, 4, ਫਿਰ 1 ਤੇ ਆਣਾ। ਤੁਹਾਨੂੰ ਜਿੰਨੀ ਮਰਜ਼ੀ ਕਫ, ਜਿੰਨਾ ਮਰਜ਼ੀ ਐਲਰਜੀ ਕੋਈ ਠੀਕ ਹੋ ਜਾਏਗਾ, ਜਿੰਨਾ ਮਰਜ਼ੀ ਐਲਰਜੀ ਕੋਈ। ਇਹ ਇੱਕ ਪਿਪਲੀ ਕਲਪ ਕਹਿੰਦੇ ਨੇ। ਓਕੇ। ਮਾਰਕੀਟ 'ਚ ਮਿਲ ਜਾਂਦੀ ਹੈ? ਹਾਂ, ਮਿਲ ਜਾਂਦੀ ਈਜ਼ੀਲੀ। ਮਾਰਕੀਟ 'ਚ ਕੀ ਪੰਸਾਰੀ ਕੋਲ ਮਿਲ ਜਾਣੀ ਪਿਪਲੀ। ਮਗਾਂ ਲੈਣੀਆਂ ਕਹਿਣਾ, ਮਗਾਂ ਕਹਿੰਦੇ, ਤੁਹਾਨੂੰ ਵੀ ਨਈ ਪੀੜ੍ਹੀ ਦੇ ਤੁਸੀਂ ਪਤਾ ਨਹੀਂ ਮਗਾਂ ਕੀ ਹੁੰਦੀਆਂ, ਤੇ ਮਗਾਂ ਮਿਲਦੀਆਂ ਨੇ। ਠੀਕ ਹੈ। ਮਸਾਲੇ ਵਾਲੀ ਦੁਕਾਨ ਕੋਈ ਵੀ ਮਿਲ ਜਾਏਗਾ।
ਤੇ ਉਹ ਕਲਪ ਆਪਣੇ ਆਪ ਕਰ ਦੁੱਧ ਤੁਹਾਡੇ ਕੋਲ ਦੁੱਧ ਦਾ ਗਾਂ ਦਾ ਹੋਣਾ ਚਾਹੀਦਾ ਫਿਰ ਉਹ ਜੀ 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 ਗਾਂ ਕਿਉਂਕਿ ਜਿਹੜਾ ਦੂਜਾ ਦੁੱਧ ਹੈ ਕਫ ਫਿਰ ਕਰੇਗਾ ਓਕੇ ਮੱਝ ਦਾ ਦੁੱਧ ਜਾਂ ਗਾਂ ਦੁਕਾਨ ਦਾ ਦਾ ਗਾਂ ਦਾ ਦੁੱਧ ਫਾਇਦੇਮੰਦ ਹੈ ਠੀਕ ਹੈ ਐਕਚੁਅਲੀ ਆਯੁਰਵੇਦ ਚ ਜਦੋਂ ਦੁੱਧ ਦਾ ਮਤਲਬ ਕੀ ਹੈ ਗਾਂ ਦਾ ਦੁੱਧ ਹਾਂ ਤੇ ਇੱਥੇ ਤਾਂ ਹੁਣ ਸਾਰਾ ਮੈਂ ਦੇਖਿਆ ਚੱਲਦਾ ਪੈਕੇਟ 'ਚ ਹੁੰਦਾ ਪੈਕੇਟ ਚ ਤਾਂ ਮਿਕਸ ਹੁੰਦਾ ਹੈ ਜੀ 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 ਤੇ ਖਾਣ ਪੀਣ ਦੀਆਂ ਚੀਜ਼ਾਂ ਦਾ ਜ਼ਿਕਰ ਕਰ ਰਹੇ ਸੀਗੇ ਅਸੀਂ ਤੇ ਕਿਹੜੀਆਂ ਚੀਜ਼ਾਂ ਨੂੰ ਸਾਨੂੰ ਨਹੀਂ ਖਾਣਾ ਚਾਹੀਦਾ ਜਦੋਂ ਸਾਨੂੰ ਜ਼ੁਕਾਮ ਹੁੰਦਾ ਤੇ ਖਾਂਸੀ ਦੇ ਵਿੱਚ ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਦੇਖੋ ਚਾਹੀਦੀਆਂ ਚਾਵਲ ਖੱਟਾ ਤਲੀ ਹੋਈ ਚੀਜ਼ ਦਹੀਂ ਵੀ ਹੈ ਦਹੀਂ ਵੀ ਦਹੀਂ ਪਾਰਟਿਕੂਲਰਲੀ ਓਕੇ ਸਗੋਂ ਮੈਂ ਮਿਸ ਕਰ ਗਿਆ ਤੁਸੀਂ ਯਾਦ ਦਿਲਾਤੀ ਮੈਨੂੰ ਦਹੀਂ ਬਿਲਕੁਲ ਖਾਸ ਕਰਕੇ ਜੀ ਦਹੀਂ ਬਿਲਕੁਲ ਖਰਾਬ ਕਰਦਾ ਕਿਉਂ ਔਰ ਰਾਤ ਨੂੰ ਤਾਂ ਬਿਲਕੁਲ ਨਹੀਂ ਲੈਣਾ ਓਕੇ ਇੱਥੇ ਵਿਆਹ ਸ਼ਾਦੀਆਂ 'ਚ ਫੰਕਸ਼ਨਾਂ 'ਚ ਮੈਂ ਦੇਖਿਆ ਰਾਤ ਨੂੰ ਬੜਾ ਉਹ ਕੀ ਹੁੰਦਾ ਉਹਨੂੰ ਕਹਿੰਦੇ ਦਹੀਂ ਰਾਇਤਾ ਹਾਂਜੀ ਖੂਬ ਲੋਕੀ ਖਾਂਦੇ ਨੇ ਦਵਾ ਕੇ ਦਰਅਸਲ ਮੈਂ ਖੁਦ ਬਹੁਤ ਹਾਂ ਖਾਂਦੀ ਨਹੀਂ ਰਾਤ ਨੂੰ ਨਹੀਂ ਲੈਣਾ ਚਾਹੀਦਾ ਰਾਤ ਨੂੰ ਇਸ ਕਰਕੇ ਨਹੀਂ ਲੈਣਾ ਕਿਉਂਕਿ ਰਾਤ ਵੱਲ ਜਿਸ ਵੇਲੇ ਬੰਦਾ ਸੌਂਦਾ ਜਿਸ ਵੇਲੇ ਤੁਸੀਂ ਖਾਧੀ 9 ਵਜੇ ਖਾਧੀ ਹੈ 10 ਵਜੇ ਤੁਸੀਂ ਸੌ ਜਾਣਾ ਜੀ ਕਫ ਜਿੱਦਾਂ ਅਲਸੀ ਬੰਦੇ ਨੂੰ ਹੁੰਦਾ ਤਾਂ ਅਲਖ ਵੀ ਆਂਦਾ ਔਰ ਉਹ ਕਫ ਦਾ ਹੋਰ ਵਧਾਏਗਾ ਜਿਹੜਾ ਦਹੀਂ ਹੈ ਕਫ ਨੂੰ ਹੋਰ ਵਧਾਏਗਾ ਜੇ ਵਧੇਗਾ ਤਾਂ ਕਫ ਖਾਂਸੀ ਹੋਰ ਵਧੇਗੀ ਫਿਰ ਜੀ ਇਹ ਹੈ ਠੀਕ ਹੈ ਤੇ ਇਹ ਦਹੀਂ ਔਰ ਹੋਰ ਕਿਹੜੇ ਕੀ ਐਸੀ ਚੀਜ਼ਾਂ ਦਹੀਂ ਤਲੀਆਂ ਚੀਜ਼ਾਂ ਖੱਟਾ ਔਰ ਚਾਵਲ ਠੀਕ ਹੈ ਇਹ ਨਹੀਂ ਲੈਣੇ ਇਹ ਚੀਜ਼ਾਂ ਦੁੱਧ ਵੀ ਵੈਸੇ ਕਫ ਕਰਦਾ ਹੈ ਪਰ ਗਾਂ ਦਾ ਦੁੱਧ ਜਰਾ ਘੱਟ ਕਫ ਤੇ ਕਰਦਾ ਕੋਈ ਸਬਜ਼ੀਆਂ ਦੇ ਵਿੱਚ ਵੀ ਹੈ ਕਿ ਉਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਸਬਜ਼ੀਆਂ ਜਿਹੜੀਆਂ ਬਹੁਤ ਠੰਡੀਆਂ ਜਿੱਦਾਂ ਹੈਗੀਆਂ ਜਿਵੇਂ ਕਿ ਜਿੱਦਾਂ ਘੀਆ ਹੈ ਓਕੇ ਉਹ ਵਿੰਟਰ 'ਚ ਥੋੜਾ ਰਸ ਅਵੋਇਡ ਕਰਨਾ ਚਾਹੀਦਾ ਸਬਜ਼ੀ ਤਾਂ ਚੱਲ ਜਾਂਦੀ ਕਿਉਂਕਿ ਉਹਦੇ ਮਸਾਲੇ ਮਸੂਲੇ ਪਾ ਦਿੰਦੇ ਅਸੀਂ ਤਾਂ ਉਹਦੇ ਨਾਲ ਕੰਪਨਸੇਟ ਹੋ ਜਾਂਦਾ ਹੈ ਠੀਕ ਹੈ ਤੇ ਕਿਹੜੀਆਂ ਚੀਜ਼ਾਂ ਅਸੀਂ ਖਾ ਸਕਦੇ ਹਾਂ ਕਫ ਦੇ ਵਿੱਚ ਕਫ ਦੇ ਵਿੱਚ ਕਟੂ ਜਿਹਨੂੰ ਅਸੀਂ ਕਹਿੰਦੇ ਸਾਡੇ ਨਾ 6 ਰਸ ਹੁੰਦੇ ਨੇ ਜੀ ਮਧੁਰ ਅਮਲ ਲਵਣ ਕਟੂ ਤਿਕਤ ਕਸ਼ਾਏ ਤੇ ਇਹਦੇ ਚ ਕਟੂ ਰਸ ਜਿਹੜਾ ਹੈ ਕਸ਼ਾਏ ਰਸ ਜਿਹੜਾ ਹੈ ਇਹ ਕਫ ਲਈ ਬੈਟਰ ਹੈ ਕਟੂ ਔਰ ਕਸ਼ਾਏ ਇਹ ਇਸੇ ਨਾਮ ਦੇ ਨਾਲ ਮਾਰਕੀਟ 'ਚ ਮਿਲ ਜਾਂਦੇ ਆ ਇਹ ਤੁਸੀਂ ਜਿੱਦਾਂ ਕਾਲੀ ਮਿਰਚ ਹੈ ਠੀਕ ਹੈ ਇਹ ਕਟੂ ਹੈ ਤਾਂ ਕਾਲੀ ਮਿਰਚ ਕਫ ਨੂੰ ਬੜੀ ਵਧੀਆ ਕੋੜੀ ਚੀਜ਼ ਕੌੜੀ ਕਹਿ ਲਓ ਤਿੱਖੀ ਔਰ ਕੜਵੀ ਠੀਕ ਹੈ ਤੇ ਇਹ ਚੀਜ਼ਾਂ ਜਿੰਨੀਆਂ ਕੜਵੀਆਂ ਇੱਕ ਤੁਸੀਂ ਫਾਰਮੇਕੋਲੋਜੀ ਐਕਸਪੈਕਟ ਤੇ ਆ ਗਏ ਹੋ ਓਕੇ ਕਟੂ ਮਤਲਬ ਕੌੜੀ ਚੀਜ਼ ਕੌੜੀ ਮਤਲਬ ਕਟੂ ਜਿਹੜੀ ਲੱਗਦੀ ਹੈ ਜਿੱਦਾਂ ਕਾਲੀ ਮਿਰਚ ਹੈ ਕਰੇਲੇ ਵੀ ਕਰੇਲਾ ਤਿਕਤ ਹੁੰਦਾ ਹੈ ਤਿਕਤ ਇਹ ਪਿੱਤ ਨੂੰ ਸ਼ਾਂਤ ਕਰਦਾ ਹੈ ਓਕੇ ਹਾਂ ਕਟੂ ਜਿਹੜਾ ਹੈ ਜਿੱਦਾਂ ਕਫ ਲਈ ਜਿੱਦਾਂ ਕਾਲੀ ਮਿਰਚ ਪਾਉਂਦੇ ਆ ਨਾ ਅਸੀਂ ਦਹੀਂ ਦੇ ਵਿੱਚ ਉਹ ਬਜ਼ੁਰਗਾਂ ਨੇ ਡਿਵਾਈਸ ਕੀਤਾ ਉਹਨੂੰ ਕਿ ਕਾਲੀ ਮਿਰਚ ਦੇ ਵਿੱਚ ਪਾਣੀ ਤਾਂ ਉਹਦਾ ਅਸਰ ਥੋੜਾ ਜਿਹੜਾ ਮਾੜਾ ਅਸਰ ਉਹ ਘੱਟ ਹੋ ਜਾਏਗਾ ਜੀ ਤਾਂ ਕਾਲੀ ਮਿਰਚ ਪਾ ਕੇ ਔਰ ਸੈਂਦਾ ਨਮਕ ਪਾ ਕੇ ਨਮਕੀਨ ਖਾਣਾ ਚਾਹੀਦਾ ਅੱਛਾ ਕਈ ਹਲਦੀ ਵੀ ਪਾਉਂਦੇ ਮੇਰੇ ਖਿਆਲ ਨਾਲ ਕਫ ਦੇ ਲਈ ਹਾਂ ਹਲਦੀ ਅੱਛੀ ਹੈ ਠੀਕ ਹੈ ਹਲਦੀ ਕਫ ਲਈ ਬੜੀ ਵਧੀਆ ਹੈ ਕਿਉਂਕਿ ਗਰਮ ਹੁੰਦੀ ਹੈ ਹਲਦੀ ਅੱਛੀ ਹੈ ਠੀਕ ਹੈ ਔਰ ਐਂਟੀ ਅਲਰਜਿਕ ਵੀ ਹੈਗੀ ਹੈ ਓਕੇ ਹਾਂ ਤੇ ਹੋਰ ਕਿਹੜੀਆਂ ਚੀਜ਼ਾਂ ਦੇ ਪਰਹੇਜ਼ ਕਰਨੇ ਚਾਹੀਦੇ ਆ ਬੱਚੇ ਅਗਰ ਛੋਟੇ ਬੱਚੇ ਤੇ ਆਈਏ ਤੇ ਉਹਨਾਂ ਨੂੰ ਤਾਂ ਚੀਜ਼ਾਂ ਸੋਚ ਕੇ ਹੀ ਦੇਣੀਆਂ ਪੈਂਦੀਆਂ ਛੋਟੇ ਬੱਚਿਆਂ ਨੂੰ ਤਾਂ ਉਹ ਕਿ ਜਿਹੜਾ ਦੱਸਿਆ ਤੁਹਾਨੂੰ ਤੁਲਸੀ ਦੇ ਪੱਤਿਆਂ ਦਾ ਰਸ ਇਹ ਇਮਿਊਨਿਟੀ ਸਿਸਟਮ ਨੂੰ ਵੀ ਰੇਜ਼ ਕਰਦਾ ਹੈ ਤੁਲਸੀ ਦੇ ਪੱਤੇ ਦਾ ਰਸ ਪਲੱਸ ਤੁਸੀਂ ਅਦਰਕ ਦੇ ਕੋਈ 5-7 ਬੂੰਦਾਂ ਪਾ ਲਓ ਤੇ ਸ਼ਹਿਦ 1 ਚਮਚ ਤੇ ਉਹਨੂੰ ਥੋੜੀ ਦੇਰ ਬਾਅਦ ਉਹ ਚਟਾਈ ਅੱਛਾ ਖੰਗ ਦੀ ਗੱਲ ਚੱਲਦੀ ਪਈ ਆ ਤੇ ਖੰਗ ਦੇ ਵਿੱਚ ਨਾ ਖੰਗ ਹੁੰਦੀ ਹੈ ਇੱਕ ਨਾਰਮਲ ਖਾਂਸੀ ਜਿਹੜੀ ਸਾਨੂੰ ਬਲਗਮ ਦੇ ਨਾਲ ਆਉਂਦੀ ਹੈ ਤੇ ਇੱਕ ਹੁੰਦੀ ਹੈ ਟੀਵੀ ਵਾਲੀ ਖਾਂਸੀ ਇਹ ਆਪਾਂ ਇਹਨਾਂ ਦੇ ਵਿੱਚ ਕਿਵੇਂ ਫਰਕ ਪਤਾ ਕਰ ਸਕਦੇ ਤਾਂ ਜੋ ਅਸੀਂ ਟਾਈਮ ਸਿਰ ਦਵਾਈ ਲੈ ਲਈਏ ਟੀਵੀ ਵਾਲਾ ਤਾਂ ਇਹ ਹੈ ਟੀਵੀ ਦੇ ਵਿੱਚ ਹੈਕਿੰਗ ਕਫ ਹੁੰਦਾ ਪਹਿਲਾਂ ਮਤਲਬ ਓਕੇ ਇਦਾਂ ਕਰਕੇ ਦੂਸਰਾ ਕਫ ਪਰਸਿਸਟੈਂਟ ਕੋਈ ਮਹੀਨਾ 15 ਦਿਨ ਰਹਿੰਦਾ ਹੈ ਤਾਂ ਸਾਨੂੰ ਆਪਣਾ ਥੁੱਕ ਚੈੱਕ ਕਰਾ ਲੈਣਾ ਚਾਹੀਦਾ ਠੀਕ ਹੈ ਉਹ ਅਗਰ ਉਹਦੇ ਚ ਕੋਈ ਜਾਂ ਤੁਹਾਨੂੰ ਆਪਣੀ ਹਿਸਟਰੀ ਪਤਾ ਹੈ ਕੋਈ ਐਸਾ ਪੇਸ਼ੈਂਟ ਹੈ ਜਿੱਥੇ ਤੁਸੀਂ ਗਏ ਹੋ ਜਾਂ ਕੋਈ ਘਰ ਦੇ ਵਿੱਚ ਕੋਈ ਐਸਾ ਪੇਸ਼ੈਂਟ ਆ ਗਿਆ ਫੈਮਿਲੀ ਚ ਆ ਗਿਆ ਜਾਂ ਬਾਹਰ ਵੀ ਤੁਸੀਂ ਕਿਸੇ ਦੇ ਘਰ ਹੀ ਗਏ ਤੇ ਉਹਨਾਂ ਦੇ ਘਰ ਕੋਈ ਪੇਸ਼ੈਂਟ ਹੈ ਤਾਂ देयर आर ਚਾਂਸਸ ਕਿ ਤੁਹਾਨੂੰ ਵੀ ਉਹ ਇਨਫੈਕਟ ਕਰ ਦੇਗਾ ਕੋਈ ਭਾਂਡੇ ਇਦਾਂ ਦੇ ਇਸਤੇਮਾਲ ਕਰ ਲਏ ਉਹਨਾਂ ਨੇ ਨਹੀਂ ਅਵੇਅਰ ਨਹੀਂ ਹੈ ਫੈਮਿਲੀ ਉਹ ਤਾਂ ਕਰੀ ਆ ਰਹੇ ਕਈ ਮਰੀਜ਼ ਕੀ ਹੈ ਟੀਬੀ ਦੀ ਦਵਾਈ ਪੂਰੀ ਨਹੀਂ ਖਾਂਦੇ ਤਾਂ ਉਹ ਇਰੈਡੀਕੇਸ਼ਨ ਨਹੀਂ ਹੁੰਦੀ ਉਹਨਾਂ ਦੀ ਖਤਮ ਨਹੀਂ ਹੁੰਦੀ ਬਿਮਾਰੀ ਜੜ ਤੋਂ ਤੇ ਉਹ ਆਪਣਾ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਨੇ ਗਵਰਨਮੈਂਟ ਨੇ ਬੜਾ ਕੰਮ ਕੀਤਾ ਇਹਦੇ ਤੇ ਔਰ ਹੱਲੇ ਵੀ ਕਰੀ ਆ ਰਹੀ ਪਰ ਉਹਦੇ ਚ ਅਵੇਅਰਨੈਸ ਵੀ ਬੜੀ ਦਿੱਤੀ ਹੈ ਪਹਿਲਾਂ ਨਾਲੋਂ ਤਾਂ ਬੜਾ ਫਰਕ ਪੈ ਗਿਆ ਫਰਟੀਲਿਟੀ ਬੜੀ ਸੀ ਪਹਿਲਾਂ ਇਹਦੀ ਮਰਦੇ ਬਹੁਤ ਸੀਗੇ ਲੋਕ ਹੁਣ ਮਰਦੇ ਨਹੀਂ ਹੁਣ ਟ੍ਰੀਟਮੈਂਟ ਪੂਰਾ ਹੈ ਔਰ ਲੋਕੀ ਪੂਰਾ ਟ੍ਰੀਟਮੈਂਟ ਲੈਂਦੇ ਨੇ ਔਰ 6-7 ਮਹੀਨੇ 9 ਮਹੀਨੇ ਜਿੰਨਾ ਕਿ ਡਾਕਟਰ ਡਿਵਾਈਸ ਕਰਦਾ ਹੈ ਤਾਂ ਉਹ ਲੈਣਾ ਪੈਂਦਾ ਹੈ ਸਪੂਟਮ 'ਚ ਵੀ ਫਰਕ ਹੁੰਦਾ ਆ ਸਪੂਟਮ ਚੈੱਕ ਕਰਾ ਕੇ ਪਤਾ ਲੱਗਿਆ ਮਾਈਕੋਬੈਕਟੀਰੀਅਮ ਟਿਊਬਰਕੁਲਾਈ ਇਹਦਾ ਬੈਕਟੀਰੀਆ ਹੁੰਦਾ ਹੈ ਵੈਸੇ ਤਾਂ ਸਾਡੀ ਬਾਡੀ ਦੇ ਵਿੱਚ ਹੀ ਹੁੰਦਾ ਹੈ ਪਰ ਜਦੋਂ ਸਾਡਾ ਇਮਿਊਨ ਸਿਸਟਮ ਵੀਕ ਪੈਂਦਾ ਹੈ ਤਾਂ ਉਹ ਅਟੈਕ ਕਰਦਾ ਸਾਡੇ ਤੇ ਜੀ ਜਿੱਦਾਂ ਤੁਸੀਂ ਮੇਰੀ ਗੱਲ ਸਮਝ ਰਹੇ ਹੋ ਨਾ ਕਿ
ਮਾਈਕੋਬੈਕਟੀਰੀਅਮ ਟਿਊਬਰਕੁਲਾਈ ਇਹ ਹੁਣ ਰਿਸਰਚ ਆਈ ਹੈ ਠੀਕ ਹੈ ਕਿ ਉਹ ਸਾਡੀ ਬਾਡੀ ਦੇ ਵਿੱਚ ਵੀ ਹੈ, ਤੁਹਾਡੇ 'ਚ ਵੀ ਹੈ, ਮੇਰੇ 'ਚ ਵੀ ਹੈ। ਲੇਕਿਨ ਅਟੈਕ ਉਹਨੂੰ ਕਰੇਗਾ ਜਿਹਦਾ ਇਮਿਊਨ ਸਿਸਟਮ ਡਾਊਨ ਆ ਗਿਆ, ਵੀਕ ਹੋ ਗਿਆ ਕਿਸੇ ਕਾਰਨ ਨਾਲ, ਉਹਨੂੰ ਛੇਤੀ ਚੜ ਮਰੇਗਾ ਉਹ। ਠੀਕ ਹੈ। ਤਾਂ ਫਿਰ ਉਹਦੇ ਸਿੰਪਟਮ, ਉਹਨੂੰ ਬੜਾ ਮਿੰਨਾ ਜਿਹਾ ਬੁਖਾਰ ਰਹਿਣਾ ਸ਼ੁਰੂ ਹੋ ਜਾਂਦਾ, ਈਵਨਿੰਗ ਰਾਈਜ਼ ਹੁੰਦਾ ਫੀਵਰ 99 ਤੋਂ ਉੱਪਰ ਜਾਂਦਾ ਨਹੀਂ, ਔਰ ਉਹਨੂੰ ਪਸੀਨਾ ਪੈਂਦਾ, ਤਰੇਲੀਆਂ ਆਉਂਦੀਆਂ ਨੇ ਸ਼ਾਮ ਨੂੰ। ਤੇ ਇਹ ਟੀਵੀ ਦੇ ਸਿੰਪਟਮ ਹੈ। ਕਫ ਤੁਹਾਨੂੰ ਦੱਸਿਆ ਕਿ ਪਹਿਲਾਂ ਹੈਕਿੰਗ ਹੁੰਦਾ ਹੈ, ਫਿਰ ਕਫ ਵੀ ਨਿਕਲਣਾ ਸ਼ੁਰੂ ਹੋ ਜਾਂਦਾ, ਬਾਅਦ ਚ ਵੀਕਨੈਸ ਹੁੰਦੀ ਹੈ, weight loss ਹੋਣਾ ਸ਼ੁਰੂ ਹੋ ਜਾਂਦਾ ਹੈ, ਪਰਸਿਸਟੈਂਟ ਕਫ ਰਹੇਗਾ, ਠੀਕ ਨਹੀਂ ਹੁੰਦਾ। ਜੇ ਠੀਕ ਹੋਇਆ 2-4 ਦਿਨ ਠੀਕ ਹੋਇਆ, ਫਿਰ ਦੁਬਾਰਾ ਤੋਂ ਖੰਘ ਰਹੇਗੀ, ਤਾਂ ਉਹ ਟੀਵੀ ਦੇ ਸਿੰਪਟਮ ਹੈ। ਤੇ ਜਿਹੜਾ ਜਨਰਲ ਕਫ ਹੈ ਤਾਂ 2-4-5 ਦਿਨ ਚ ਠੀਕ ਹੋ ਹੀ ਜਾਂਦਾ ਹੈ।